हेलो, वेलकम टू द वर्ल्ड ऑफ पॉजिटिव वाइब्स। पॉजिटिव वाइब यूट्यूब चैनल विच आप सब जी का स्वागत है। अज आप लैके आए हाँ अकाउंट का पार्ट दूजा, भाग दूजा। आप अकाउंट सीरीज शुरू की सी, ठीक है जी। काफ़ी स्टूडेंट्स के मैसेज आए कि जल्दी तो जल्दी सर दूसरा पार्ट लैके आओ। देखो, अपना अकाउंट करना, अकाउंट सब्जेक्ट अपना बिल्कुल आराम नाल करना है, क्योंकि आप सब जी पता होएगा कि कैप्टन साहब जी ने बयान देता है कि सबॉर्डिनेट बोर्ड हो गया अबॉलिश, तो हजे सेंट्रल पे स्केल लैके आ रहे हैं तो टाइम लगेगा। तो घट्टो घट मन के चलो 2-3 महीने हजे नहीं आता पेपर। बाकी आप रोज़ एक वीडियो पावे, क्योंकि एक वीडियो सफिशेंट है। एक तो अगर वध देखोगे तो तुम कन्फ्यूज़ हो जाओगे, ठीक है। तो कोई भी काम करना तसली बख्श करो, क्योंकि देखो मैं कोशिश की है कि अज की वीडियो लंबी हो सकती है, क्योंकि एक दिन च आप एक टॉपिक खत्म करना है। तो अज जिमें टॉपिक लैके आया मैं एसेट्स लैके आया, जिमें संपत्तियां जिन्हों बोल देंगे, ये टॉपिक अपना पूरा कवर हो जूगा। तो ये घट्टो घट 2-3 क्वेश्चन हर वारी पूछे ही पूछे जाते हैं। चाहे तुम कोई भी एग्जाम चक के देख लो, पटवारी का पुराना 2017 वाला चक लो या 2016 वाला चक लो, ठीक है, पहला वाला चक लो, ठीक है। कोई भी जो हम तक पटवारी के 3 या 4 एग्जाम होए आचों 2-3 क्वेश्चन पूछे ही पूछे गए हैं। किसी होर स्टेट का भी चाहे चक के देख लियो, हरियाणा का चक के देख लियो, राजस्थान का चक के देख लियो, ठीक है। सब तो पहला जिहड़े बच्चे ने टैलीग्राम ग्रुप ज्वाइन नहीं किया भाई, वो डिस्क्रिप्शन के लिंक पाया है, वो जाके ज्वाइन कर लो, क्योंकि उत्थे आपां करदे आं क्विज़ करदे आं पूल करदे आं। दूसरा यह है कि जिन्हें पार्ट 1 नहीं देखा वो पार्ट 1 देख लो, अकाउंट का भाई वह लिंक भी डिस्क्रिप्शन के पाया। बाकी चैनल में शेयर कर लो, सबसक्राइब कर लो, ठीक है। चलो आप अज तक टॉपिक शुरू करते हैं, एसेट्स करते हैं, ठीक है। देखो एसेट्स होंगे की है, जिमें मान लो जिहड़ा जिहदी मालकी मेरे को होगी, ठीक है। मान लो मैं कोई बिजनेस स्टार्ट किया, चाहे मैं वो वास्ते कोई बिल्डिंग खरीदी है, मैं गड्डी खरीदी है, फर्नीचर खरीदे, कंप्यूटर खरीदे, प्रिंटर खरीदे, जो मर्जी चीज़ खरीदी है, वो मेरे एसेट्स के अंदर आनगी आनगे। देखो जिम्मे फोटो बनी हुई है तो आप सब जी देख रहे हो स्क्रीन के उपर, जिम्मे फोटो गड्डिया बनी हुई अपनिया, ठीक है, कंप्यूटर बने हुए, अलग अलग चीज़ा बनी हुई हैं, ओके। तो ये सारे कि अंडर आने अपने एसेट्स के अंदर आने, ओके, क्लीयर सबनों, ठीक है जी। हूँ अपन डिटेल च पढ़ना राजे, ये टाइप्स किन्ने तरह का होंगे, यह किदा के क्वेश्चन बन के आते उपरों। जो तुम ये वीडियो पूरी देख ली तो मेरी गरंटी है कि जितों मर्जी क्वेश्चन घुमा के आ जाए, जिन्ना पुट्ठा सीधा एग्जामीनर ने पाना क्वेश्चन पा दे, पर तुसी वो क्वेश्चन ला के आओगे आंसर 101% करैक्ट, ठीक है जी। चलो पूरी वीडियो देखो, ठीक है। जिमें एक क्वेश्चन आया हुआ, देखो थोड़ी हेल्प वास्ते मैं आंसर नाल टिक करते, क्योंकि जो मैं PDF सेंड करदा फिर बच्चे आंसर पूछते हैं, ठीक है, इस करके मैं आंसर नाल ही लगाते। बाकी जो आप पूल च करांगे तो थोड़ा पता चल जूगा कि तुसी कित्थे स्टे करते हो, मतलब थोड़ा लैवल कित्थे है, ओके। हुण देखो एक क्वेश्चन पुराना आया हुआ, कहिंदा एन असैट्स पोजेसिस विच ऑफ द फॉलोइंग। पोजेसिस हुंदा है भाई जिन्हों आप ओन कह दें, हैव कह दें, टेक ओवर कह दो, है ना, मतलब जिहड़ा बेस्ट सूटेबल नीचे वाली ऑप्शन कहड़ी है, जिकीनू जिहड़ी एसेट्स नू की करती है, बिलोंग करती है। हुण पहले छड़ दो, क्योंकि पहले आपां पता ही आंसर है, लेकिन पेपर से तो आप पढ़ना ही पढ़ना है। हुण दूसरी पढ़ो की कहिंदा, कहिंदा भी ऑल काइंड ऑफ बेनीफिट्स फॉर द बिजनेस, ठीक है जी, ओके। कहिंदा जिन्हें भी बेनीफिट होंगे बिजनेस वास्ते वो बिलोंग करते एसेट्स नू, ओके। कहिंदा एक्सपेंसिस फॉर द बिजनेस, जिहड़े खर्चे आपां कीते आ अपने बिजनेस नू चलाउण वास्ते जां जिहड़े हो रहे आ। उस तो बाद कहिंदा जिहड़े मैरिट एंड डीमैरिट्स, जिवें लाभ जां हानियां जां जिहनू आपां एडवांटेज डिसएडवांटेज कह दिंदे आ, तां आपां अगे चल के देखांगे जदों आपां पढ़ांगे इहदा मतलब की आ कि तिन्ने चीज़ां इहदे अंदर बिलोंग नहीं करदियां, नू बेस्ट सूटेबल नहीं हैगियां। बेस्ट सूटेबल की चीज़ आ, कहिंदा जिहड़े फ्यूचर इकोनॉमिक बेनीफिट्स फॉर द बिजनेस। असैट्स के होंगे कि जेडे असैट्स अपने को पे आ, जिन्हें मालकी आ, वो अपन की करेंगे फ्यूचर के देंगे, अपन बेनीफिट देकर जाएंगे बिजनेस वास्ते, वो हम आप पढ़ा। जो तो एसैट्स पूरा पढ़ लिया, ठीक है भाई, उदो तुम अखा बंद करके लाओगे ऑप्शन, बाकी ऑप्शन तुम्हें पढ़ने की जरूरत ही नहीं पैनी, ठीक है। चलो आप पढ़ते हैं, अब टॉपिक शुरू करते हैं। देखो जिम्मे थोड़ा मैं उन्हें नाम तो दसिया कि संपत्तियां, हम संपत्तियां किसी भी रूप से हो सकती हैं, ठीक है, चाहे ठीक है वह मेरे को गड्डी हो, कोई फर्नीचर हो, ठीक है, कुछ टेंजीबल हो सकती है, इनटेंजीबल हो सकती है। हम टेंजीबल इनटेंजीबल की होंगे आप पढ़ते हैं, ठीक है। आ देखो हम तुम्हें की करना जी, ये मैं पूरी पंजाबी दे विच सारा नहीं रीड करूँगा, क्योंकि वीडियो बहुत लंबी हो जाऊगी। मैं सिर्फ थोड़ा इंपोर्टेंट इंपोर्टेंट पार्ट पढ़ के दस दूंगा, उसका मीनिंग दस दूंगा, एक आइडिया दे दूंगा पढ़ना किवें आ, ठीक है। बाकी तुम्हें पढ़ना सारा कुछ भाई, ठीक है। कहिंदा एक संपत्ति, कहिंदा किसी भी भौतिक वस्तु, भौतिक होंगी भाई जिन्हों आप छू सकते हैं, देख सकते हैं, जिवें मान लो गड्डी होगी, बिल्डिंग होगी, उन्होंने बोलते हैं टेंजीबल, ठीक है, ओके। उस तो बाद की कहिंदा, कहिंदा जां टेंजीबल दी मा, ठीक है, भौतिक वस्तु जिन्हें टेंजीबल कह देंगे, जां कहिंदा मालकी जां कोई अधिकार। देखो जां मैं किसी बिजनेस का मालक हाँ तो जां मेरे को राइट है कोई, ठीक है, मैं इसनों साइन कर सकदा, चैक साइन कर सकदा इस बिजनेस के रिलेटिड।
ਹੁਣ ਉਹਨੂੰ ਆਪਾਂ ਛੂ ਤਾਂ ਨਹੀਂ ਸਕਦੇ, ਨਾ ਆਪਾਂ ਦੇਖ ਸਕਦੇ ਹਾਂ, ਹੈ ਨਾ। ਇੱਕ ਸਿਰਫ ਮਹਿਸੂਸ ਕਰ ਸਕਦੇ ਹਾਂ ਕਿ ਮੈਂ ਇਸ ਬਿਜ਼ਨਸ ਦਾ ਮਾਲਕ ਹਾਂ ਭਾਈ, ਮੇਰਾ ਇਸ ਬਿਜ਼ਨਸ ਦੇ ਉੱਪਰ ਅਧਿਕਾਰ ਹੈ, ਤਾਂ ਉਹ ਕਿਹਦੇ ਅੰਡਰ ਆ ਗਈ? ਇਨਟੈਂਜੀਬਲ ਦੇ ਅੰਦਰ ਆ ਗਈ। ਪਰ ਜਿਹੜੀ ਟੈਂਜੀਬਲ ਅਤੇ ਇਨਟੈਂਜੀਬਲ, ਉਹਦਾ ਕੋਈ ਨਾ ਕੋਈ ਮੁਦਰਕ ਮੁੱਲ ਹੋਊਗਾ। ਮੁਦਰਕ ਮੁੱਲ ਹੁੰਦਾ ਕਿ ਇਨ ਟਰਮ ਆਫ ਮਨੀ, ਉਹਦਾ ਕੋਈ ਨਾ ਕੋਈ ਕੀ ਹੋਊਗਾ, ਮੁੱਲ ਹੋਊਗਾ। ਤਾਂ ਉਹਨੂੰ ਕੀ ਕਹਿ ਦਿੰਦੇ ਆਪਾਂ ਭਾਈ? ਐਸੈਟਸ ਕਹਿ ਦਿੰਦੇ, ਐਸੈਟਸ ਕਹਿ ਦਿੰਦੇ ਆ, ਠੀਕ ਆ, ਜਿਹਨੂੰ ਕਹਿ ਦਿੰਦੇ ਆ ਸੰਪੱਤੀਆਂ। ਓਕੇ, ਹੁਣ ਕੀ ਹੁੰਦਾ, ਕਹਿੰਦਾ ਇਹਦੇ ਵਿੱਚ ਕੀ ਹੁੰਦਾ ਕੀ ਹੈ, ਕਹਿੰਦਾ ਵੀ ਆਪਾਂ ਅਗਰ ਦੂਸਰੇ ਸ਼ਬਦਾਂ ਵਿੱਚ, ਅਗਰ ਆਪਾਂ ਸਿੰਪਲ ਗੱਲਾਂ ਦੇ ਵਿੱਚ, ਸਿੰਪਲ ਸ਼ਬਦਾਂ ਵਿੱਚ ਗੱਲ ਕਰੀਏ, ਕਹਿੰਦਾ ਵੀ ਜਿਹੜੇ ਵਪਾਰ ਦੀ ਮਾਲਕੀ ਹੁੰਦੀ ਹੈ ਅਤੇ ਜਿਹਦੇ ਤੋਂ ਜਿਨ੍ਹਾਂ ਤੋਂ ਉੱਦਮ ਨੂੰ ਭਵਿੱਖ ਦੇ ਆਰਥਿਕ ਲਾਭ ਹੋਣ ਦੀ ਆਸ ਹੈ, ਠੀਕ ਹੈ, ਜਿਨ੍ਹਾਂ ਤੋਂ ਆਪਾਂ ਕੀ ਕਰਦੇ ਹਾਂ, ਇੱਕ ਆਸ, ਮਤਲਬ ਇੱਕ ਹੋਪ ਹੁੰਦੀ ਆ ਆਪਾਂ ਨੂੰ ਕਿ ਇਨ ਫਿਊਚਰ ਕੀ ਕਰਨਗੇ, ਆਪਾਂ ਨੂੰ ਪ੍ਰੋਫਿਟ ਦੇ ਕੇ ਜਾਣਗੇ। ਓਕੇ ਭਾਈ, ਇਹ ਹੁੰਦੇ ਆ ਐਸੈਟਸ ਤੁਹਾਡੇ, ਠੀਕ ਹੈ, ਐਸੈਟਸ ਹੋ ਗਏ ਤੁਹਾਡੇ, ਇਹ ਤੁਸੀਂ ਇਹਨੂੰ ਪੜ੍ਹ ਲਿਓ ਇੱਕ ਵਾਰੀ ਪ੍ਰੋਪਰ। ਹੁਣ ਹੁੰਦਾ ਕੀ ਹੈ ਪੇਪਰ ਦੇ ਵਿੱਚ ਕੀ ਹੁੰਦਾ, ਜਿਹੜੀਆਂ ਦੇਖੋ ਅਲੱਗ ਅਲੱਗ ਬੰਦੇ, ਤੁਹਾਨੂੰ ਮੈਂ ਪਹਿਲੀ ਵੀਡੀਓ 'ਚ ਵੀ ਕਰਾਇਆ ਸੀਗਾ ਕਿ ਇਹਦੇ ਵਿੱਚ ਕੀ ਹੁੰਦਾ, ਕਈ ਬੰਦੇ ਅਰਥ ਸ਼ਾਸਤਰੀ ਹੋ ਗਏ ਜਾਂ ਕੋਈ ਇੰਟਰਨੈਸ਼ਨਲ ਜਿਹੜੇ ਆਹ ਬਣੇ ਹੋਏ, ਇੰਸਟੀਚਿਊਟ ਬਣੇ ਹੋਏ ਅਕਾਊਂਟ ਦੇ, ਉਹ ਕੀ ਕਰਦੇ ਰਹਿੰਦੇ ਆ, ਟਾਈਮ ਟੂ ਟਾਈਮ ਸਟੇਟਮੈਂਟਸ ਦਿੰਦੇ ਰਹਿੰਦੇ ਆ। ਹੁਣ ਪੇਪਰ ਦੇ ਵਿੱਚ ਕਈ ਵਾਰ ਡਾਇਰੈਕਟ ਸਟੇਟਮੈਂਟ ਵੀ ਆ ਜਾਂਦੀ ਹੈ, ਤਾਂ ਉਹ ਪੁੱਛ ਲੈਂਦੇ ਕਿ ਸਟੇਟਮੈਂਟ ਕਿਹਨੂੰ ਮਤਲਬ ਰੈਫਰ ਕਰ ਰਹੀ ਹੈ ਜਾਂ ਇਹਦੇ ਅੰਦਰ ਆਪਾਂ ਕੋਈ ਮੀਨਿੰਗ ਪੁੱਛ ਲੈਣਗੇ, ਠੀਕ ਹੈ। ਤਾਂ ਤੁਸੀਂ ਇਹਨਾਂ ਨੂੰ ਪੜ੍ਹ ਲੈਣਾ ਇੱਕ ਵਾਰੀ ਸਾਰਿਆਂ ਨੂੰ। ਦੇਖੋ ਪਹਿਲਾਂ ਮੈਂ ਤੁਹਾਨੂੰ ਇੰਗਲਿਸ਼ ਪੜ੍ਹ ਦਿੰਦਾ, ਪੰਜਾਬੀ ਤੁਸੀਂ ਪੜ੍ਹ ਲਿਓ ਭਾਈ। ਕੀ ਕਹਿੰਦਾ, ਕਹਿੰਦਾ ਐਸੈਟਸ ਕੀ ਹੁੰਦਾ, ਕਹਿੰਦਾ ਆਰ ਦਾ ਇਕੋਨਮਿਕ ਰਿਸੋਰਸ ਵਿੱਚ ਆਰ ਓਨਡ ਬਾਏ ਦਾ ਬਿਜ਼ਨਸ। ਕਹਿੰਦਾ ਵੀ ਜਿਹੜੇ ਰਿਸੋਰਸ ਮੈਂ ਬਿਜ਼ਨਸ ਵਾਸਤੇ ਕੀ ਕੀਤਾ ਸੀਗਾ, ਖਰੀਦੇ ਸੀ ਜਾਂ ਮੈਂ ਹੈਗੇ ਆ ਮੇਰੇ ਕੋਲ। ਕਹਿੰਦਾ ਐਂਡ ਐਕਸਪੈਕਟਿਡ ਟੂ ਬੈਨੀਫਿਟ ਫਿਊਚਰ ਓਪਰੇਸ਼ਨ, ਮੈਂ ਉਹ ਤੋਂ ਕੀ ਐਕਸਪੈਕਟ ਕਰਦਾ, ਮੈਂ ਕੀ ਆਸ ਕਰਦਾ ਕਿ ਫਿਊਚਰ ਦੇ ਵਿੱਚ ਕੀ ਕਰਨਗੇ, ਆਪਾਂ ਨੂੰ ਉਹ ਪ੍ਰੋਫਿਟ ਦੇ ਕੇ ਜਾਣਗੇ। ਤਾਂ ਦੇਖੋ ਪਿੱਛੇ ਜੇ ਪਿੱਛੇ ਜਿਹੜਾ ਕੁਸ਼ਚਨ ਕਰਾਇਆ ਉਹਦਾ ਮਤਲਬ ਵੀ ਇਹੀ ਹੈ। ਦੇਖੋ ਜਾ ਕੇ ਪਿੱਛੇ ਕਿ ਆਪਾਂ ਇਹੀ ਗੱਲ ਹੈ ਨਾ, ਕਹਿੰਦਾ ਫਿਊਚਰ ਦੇ ਵਿੱਚ ਕੀ ਕਰ ਰਹੇ ਹੋ, ਆਪਾਂ ਨੂੰ ਬੈਨੀਫਿਟ ਦੇ ਕੇ ਜਾਣਗੇ। ਤਾਂ ਉਹ ਕਿਹਨੂੰ ਬਿਲੋਂਗ ਕਰਦੇ ਆ ਭਾਈ? ਤੁਹਾਡੇ ਸੰਪੱਤੀਆਂ ਨੂੰ ਬਿਲੋਂਗ ਕਰਦੇ ਆ, ਐਸੈਟਸ ਨੂੰ ਬਿਲੋਂਗ ਕਰਦੇ ਹੈ। ਓਕੇ ਜੀ, ਹੁਣ ਅਗਲੀ ਸਟੇਟਮੈਂਟ ਵੀ ਪੜ੍ਹ ਲਓ ਇੱਕ ਵਾਰੀ। ਹੁਣ ਅਗਲੀ ਸਟੇਟਮੈਂਟ ਵੀ ਕੀ ਕਹਿੰਦਾ, ਦੇਖੋ ਗੱਲ ਇੱਕੋ ਹੀ ਆ। ਕਹਿੰਦੇ ਨਾ ਪੁਰਾਣੇ ਆ, ਮਤਲਬ ਛੋਟੇ ਹੁੰਦੇ ਆਪਾਂ ਸੁਣਦੇ ਹੁੰਦੇ ਸੀ, ਕਹਿੰਦੇ ਕੰਨ ਹੀ ਫੜਨਾ ਜਿਵੇਂ ਮਰਜ਼ੀ ਫੜ ਲਓ, ਸਿੱਧਾ ਫੜ ਲਓ, ਪੁੱਠਾ ਫੜ ਲਓ, ਠੀਕ ਹੈ। ਤਾਂ ਐਵੇਂ ਕਹਿੰਦਾ ਕੀ ਹੈ, ਕਹਿੰਦਾ ਐਂਡ ਐਸੈਟਸ ਇਜ਼ ਦਾ ਐਨੀ ਫਿਜ਼ੀਕਲ ਓਬਜੈਕਟ, ਜਿਹਨੂੰ ਟੈਂਜੀਬਲ ਕਹਿ ਦਿੰਦੇ ਆ ਅਤੇ ਔਰ ਇਨਟੈਂਜੀਬਲ ਕਹਿ ਦਿੰਦੇ ਆ, ਹੈਵਿੰਗ ਏ ਮਨੀ ਵੈਲਿਊ, ਮਤਲਬ ਉਹਦਾ ਕੋਈ ਨਾ ਕੋਈ ਕੀ ਹੋਊਗਾ, ਇਨ ਟਰਮ ਆਫ ਮਨੀ ਕੀ ਹੋਊਗੀ, ਉਹਦੀ ਵੈਲਿਊ ਹੋਊਗੀ, ਮੁੱਲ ਹੋਊਗਾ। ਤਾਂ ਉਹ ਕਿਹਦੇ ਅੰਡਰ ਆ ਜਾਂਦਾ ਭਾਈ? ਤੁਹਾਡਾ ਐਸੈਟਸ ਦੇ ਅੰਦਰ ਆ ਜਾਂਦਾ ਹੈ। ਓਕੇ ਭਾਈ, ਹੁਣ ਤਾਂ ਨਹੀਂ ਭੁੱਲਦੇ ਸੰਪੱਤੀਆਂ ਹੁੰਦੀਆਂ ਕੀ ਹੈ ਪੰਜਾਬੀ 'ਚ, ਇਹਨੂੰ ਇੱਕ ਵਾਰੀ ਪੜ੍ਹ ਲਿਓ। ਦੇਖੋ ਜਿੱਥੋਂ ਮਰਜ਼ੀ ਕੁਸ਼ਚਨ ਘੁੰਮਾ ਫਿਰਾ ਕੇ ਆ ਜੇ, ਤੁਸੀਂ ਇਹਨੂੰ ਕਰਕੇ ਹੀ ਕਰਕੇ ਆਉਂਗੇ, ਠੀਕ ਹੈ। ਹੁਣ ਮੇਨ ਕੀ ਹੈ, ਇਹਦੇ ਅੱਗੇ ਪਾਰਟਸ ਹੁੰਦੇ ਆ, ਠੀਕ ਹੈ। ਹੁਣ ਪਾਰਟਸ ਦੇ ਉੱਪਰ ਕਾਫੀ ਵਾਰੀ ਕੁਸ਼ਚਨ ਪੁੱਛੇ ਜਾਂਦੇ ਆ, ਉਹ ਆਪਾਂ ਪੜ੍ਹਦੇ ਹਾਂ ਅੱਗੇ ਨੈਕਸਟ ਸਲਾਈਡ ਦੇ ਵਿੱਚ ਵੀ ਹੁੰਦਾ ਕੀ ਹੈ ਇਹ, ਠੀਕ ਹੈ। ਜਿਵੇਂ ਹੁਣ ਮੰਨ ਲਓ ਇੱਕ ਕੁਸ਼ਚਨ ਆਇਆ ਹੋਇਆ, ਹੁਣ ਕੁਸ਼ਚਨ ਦੇ ਵਿੱਚ ਕੀ ਕਹਿੰਦਾ, ਕਹਿੰਦਾ ਵੀ ਉਹ ਕਿਹੜਾ ਐਸੈਟਸ ਹੈ ਦੈਟ ਕੈਨ ਬੀ ਕਨਵਰਟਿਡ ਇਨ ਟੂ ਦਾ ਕੈਸ਼। ਕਹਿੰਦਾ ਜਿਹੜਾ ਆਪਾਂ ਜਲਦੀ ਤੋਂ ਜਲਦੀ ਕੈਸ਼ ਦੇ ਵਿੱਚ ਕੀ ਕਰ ਦਿੰਦੇ ਹਾਂ, ਆਪਾਂ ਕਨਵਰਟ ਕਰ ਲੈਂਦੇ ਹਾਂ ਇਨ ਏ ਸ਼ੋਰਟ ਪੀਰੀਅਡ ਆਫ ਟਾਈਮ। ਸ਼ੋਰਟ ਪੀਰੀਅਡ ਦਾ ਮਤਲਬ ਕੀ ਹੈ, ਜ਼ਿਆਦਾ ਤੋਂ ਵੱਧ ਇੱਕ ਸਾਲ ਜਾਂ ਇੱਕ ਸਾਲ ਤੋਂ ਘੱਟ, ਮਤਲਬ ਇੱਕ ਸਾਲ ਦੇ ਅੰਦਰ ਅੰਦਰ, ਚਾਹੇ 2 ਮਹੀਨਿਆਂ ਦੇ ਵਿੱਚ ਕਰੋ, ਚਾਹੇ 4 ਮਹੀਨਿਆਂ 'ਚ, ਚਾਹੇ 6 ਮਹੀਨਿਆਂ 'ਚ, ਚਾਹੇ 8 ਮਹੀਨਿਆਂ 'ਚ, ਹੈ ਨਾ, ਉਹਨੂੰ ਆਪਾਂ ਕਨਵਰਟ ਕਰ ਲੈਂਦੇ ਹਾਂ ਕੈਸ਼ ਦੇ ਵਿੱਚ, ਠੀਕ ਹੈ। ਪਹਿਲਾਂ ਕੀ ਸੀਗਾ, ਮੰਨ ਲਓ ਕਿਸੇ ਹੋਰ ਰੂਪ ਦੇ ਵਿੱਚ ਸੀਗਾ, ਬਾਅਦ 'ਚ ਮੈਂ ਉਹਨੂੰ ਕਨਵਰਟ ਕਰਕੇ ਕੀ ਕਰ ਲਿਆ, ਪੈਸੇ ਦੇ ਰੂਪ ਦੇ ਵਿੱਚ ਕਰ ਲਿਆ। ਤਾਂ ਉਹ ਕਿਹੜਾ ਐਸੈਟਸ ਹੈ, ਠੀਕ ਹੈ, ਉਹ ਕਿਹੜਾ ਅਸੈਟਸ ਹੈ, ਠੀਕ ਹੈ। ਫਿਕਸ ਅਸੈਟਸ ਹੈ? ਨਹੀਂ ਭਾਈ, ਇਨਟੈਂਜੀਬਲ ਹੈ, ਇਨਵੈਸਟਮੈਂਟ ਹੈ। ਤਾਂ ਇਹਦੇ ਵਿੱਚ ਇਹ ਤਿੰਨੇ ਨਹੀਂ ਹੈਗੇ, ਕਿਹੜਾ ਹੈਗਾ, ਕਰੰਟ ਹੈਗਾ, ਠੀਕ ਹੈ। ਹੁਣ ਕਰੰਟ ਕਿਹੜਾ ਹੁੰਦਾ ਉਹ ਆਪਾਂ ਪੜ੍ਹਦੇ ਹਾਂ ਅੱਗੇ ਜਾ ਕੇ। ਦੇਖੋ ਜਿਵੇਂ ਨੈਕਸਟ ਸਲਾਈਡ ਦੇ ਵਿੱਚ ਤੁਹਾਨੂੰ ਮੈਂ ਕਰੰਟ ਕਰਵਾਉਣਾ। ਹੁਣ ਦੇਖੋ ਕਰੰਟ ਕੀ ਕਹਿੰਦਾ, ਦੇਖੋ ਜਿਵੇਂ ਚਾਲੂ ਸੰਪੱਤੀਆਂ ਜਿਹੜੀਆਂ ਕਰੰਟਲੀ ਮੇਰੇ ਕੋਲ ਹੈਗੀਆਂ ਨੇ। ਕਹਿੰਦਾ ਪਹਿਲੀ ਗੱਲ ਤਾਂ ਇਹ ਆ, ਕਹਿੰਦਾ ਜਿਹੜੀਆਂ ਕਰੰਟ ਇਹ ਹੁੰਦੀਆਂ ਸੰਪੱਤੀਆਂ, ਇਹਨੂੰ ਮੈਂ ਕਿਹਦੇ ਵਿੱਚ ਰੱਖਦਾ, ਰੋਕੜ ਦੇ ਰੂਪ 'ਚ ਰੱਖਦਾ। ਹੁਣ ਰੋਕੜ, ਤੁਸੀਂ ਸੰਜੇ ਦੱਤ ਦੀ ਫਿਲਮ ਦੇਖੀ ਹੋਊਗੀ ਰੋਕੜਾ, ਰੋਕੜਾ ਮਤਲਬ ਪੈਸਾ, ਜਿਹਨੂੰ ਮੈਂ ਕੈਸ਼ ਦੇ ਰੂਪ 'ਚ ਰੱਖਦਾ ਹਮੇਸ਼ਾ, ਠੀਕ ਹੈ। ਔਰ ਸੈਕਿੰਡ ਲਾਈਨ ਸਭ ਤੋਂ ਇੰਪੋਰਟੈਂਟ ਹੈ, ਕਹਿੰਦਾ ਜਿਤਨੀ ਜਲਦੀ ਸੰਭਵ ਹੋ ਸਕੇ ਇਹਨਾਂ ਸੰਪੱਤੀਆਂ ਨੂੰ ਆਮ ਤੌਰ 'ਤੇ ਕੀ ਕਹਿੰਦਾ, ਇੱਕ ਸਾਲ ਦੇ ਵਿੱਚ ਕਿਹਦੇ ਵਿੱਚ ਬਦਲਿਆ ਜਾਂਦਾ, ਰੋਕੜ ਦੇ ਵਿੱਚ ਬਦਲਿਆ ਜਾਂਦਾ, ਮਤਲਬ ਕੈਸ਼ ਦੇ ਵਿੱਚ ਬਦਲਿਆ ਜਾਂਦਾ। ਮੰਨ ਲਓ ਕਿ ਇਹ ਸੰਪੱਤੀਆਂ ਕਿਸੇ ਹੋਰ ਰੂਪ 'ਚ ਪਈਆਂ ਨੂੰ ਜਲਦੀ ਤੋਂ ਜਲਦੀ ਆਪਾਂ ਕੀ ਕਰਨਾ, ਕਨਵਰਟ ਕਰਨਾ ਕਿਹਦੇ ਵਿੱਚ, ਪੈਸੇ ਦੇ ਰੂਪ ਦੇ ਵਿੱਚ, ਠੀਕ ਹੈ। ਥਰਡ ਲਾਈਨ ਵੀ ਪੜ੍ਹ ਲਓ, ਕਹਿੰਦਾ ਮਾਲ ਦੇ ਉਤਪਾਦਨ ਵਿੱਚ ਇਹਨਾਂ ਦਾ ਉਪਭੋਗ ਕੀਤਾ ਜਾਂਦਾ, ਮਤਲਬ ਇਨਵੈਸਟਮੈਂਟ ਕੀਤੀ ਜਾਂਦੀ ਹੈ ਮਾਲ ਦੇ ਉਤਪਾਦਨ ਦੇ ਵਿੱਚ। ਮਤਲਬ ਕੋਈ ਵੀ ਮੈਂ ਆਪਣੇ ਪ੍ਰੋਡਕਟ ਬਣਾਉਣਾ ਆਪਣੇ ਬਿਜ਼ਨਸ ਵਾਸਤੇ, ਉਹਦੇ ਵਿੱਚ ਮੈਂ ਕੀ ਕਰੂੰਗਾ, ਇਹ ਇਨਵੈਸਟਮੈਂਟ ਕਰ ਦੂੰਗਾ। ਉਦਾਹਰਣ ਦੇ ਤੌਰ 'ਤੇ ਪੜ੍ਹ ਲਓ ਭਾਈ, ਐਗਜ਼ਾਮਪਲ ਪੜ੍ਹ ਲਓ, ਕਿਉਂਕਿ ਜਿਵੇਂ ਮੰਨ ਲਓ ਹੱਥ ਵਿੱਚ ਰੋਕੜ, ਮਤਲਬ ਮੇਰੀ ਜੇਬ 'ਚ ਜੋ ਕੈਸ਼, ਬੈਂਕ ਵਿੱਚ ਰੋਕੜ, ਮਤਲਬ ਮੇਰਾ ਬੈਂਕ 'ਚ ਜੋ ਮੇਰੀ ਸੇਵਿੰਗ ਪਈ ਹੈ, ਤਿਆਰ ਮਾਲ ਦਾ ਸਟਾਕ, ਮਤਲਬ ਮੇਰੇ ਕੋਲ ਪ੍ਰੋਡਕਟ ਤਿਆਰ ਹੋਇਆ ਪਿਆ ਲੇਕਿਨ ਹਜੇ ਵਿਕਿਆ ਨਹੀਂ, ਹੈ ਨਾ। ਜਦੋਂ ਮਤਲਬ ਮੇਰੇ ਕੋਲ ਕੀ ਆ, ਮੈਂ ਮੰਨ ਲਓ ਇੱਕ ਸ਼ੋਰੂਮ ਖੋਲ੍ਹਿਆ ਕੱਪੜਿਆਂ ਦਾ,
ਠੀਕ ਹੈ। ਤਾਂ ਜਿੰਨੇ ਮੰਨ ਲਓ ਕੋਈ ਬੰਦਾ ਮੇਰੇ ਤੋਂ ਉਧਾਰ ਲੈ ਗਿਆ ਮਾਲ, ਉਹਨੇ ਮੇਰੇ ਹਜੇ ਪੈਸੇ ਨਹੀਂ ਦਿੱਤੇ, ਤਾਂ ਉਹ ਦੇਣਦਾਰ ਜਿੰਨੀ ਜਲਦੀ ਮੈਨੂੰ ਪੈਸੇ ਦਊਗਾ ਤਾਂ ਹੀ ਮੇਰੀ ਜੇਬ 'ਚ ਪੈਸੇ ਆਣਗੇ, ਠੀਕ ਹੈ। ਜਾਂ ਪ੍ਰਾਪਤੀ ਯੋਗ ਬਿੱਲ ਹੋ ਗਏ, ਬਿੱਲ ਵੀ ਉਹੀ ਚੀਜ਼ ਹੈ ਕਿ ਕੋਈ ਬੰਦਾ ਆਪਣੇ ਤੋਂ ਪੈਸੇ ਲੈ ਗਿਆ, ਬਿੱਲ ਮਤਲਬ ਦੇ ਗਿਆ ਆਪਾਂ ਨੂੰ ਲੇਕਿਨ ਹਜੇ ਪੈਸੇ ਨਹੀਂ ਦੇ ਕੇ ਗਿਆ, ਤਾਂ ਬਿੱਲ ਜਲਦੀ ਤੋਂ ਜਲਦੀ ਆਪਾਂ ਕਨਵਰਟ ਕਰਨੇ ਆ ਕੈਸ਼ ਦੇ ਵਿੱਚ, ਠੀਕ ਹੈ। ਜਿਵੇਂ ਕੱਚਾ ਮਾਲ ਦਾ ਸਟਾਕ ਹੋ ਗਿਆ, ਕੱਚਾ ਮਾਲ ਜਿੰਨੀ ਜਲਦੀ ਆਪਾਂ ਨੂੰ ਪ੍ਰੋਡਕਟ ਬਣਾ ਕੇ ਵੇਚਾਂਗੇ ਤਾਂ ਹੀ ਆਪਣੀ ਜੇਬ 'ਚ ਕੀ ਆਊਗਾ, ਪੈਸਾ ਆਊਗਾ। ਇਹਨੂੰ ਕਹਿੰਦੇ ਭਾਈ ਕਰੰਟ ਐਸੈਟਸ, ਠੀਕ ਹੈ। ਹੁਣ ਨਾ ਭੁੱਲਿਓ, ਠੀਕ ਹੈ, ਜਿੱਥੋਂ ਮਰਜ਼ੀ ਕੁਸ਼ਚਨ ਆ ਜਾਏ ਘੁਮਾ ਫਿਰਾ ਕੇ, ਹੁਣ ਦੇਖੋ ਹੁਣ ਤੁਸੀਂ ਭੁੱਲੋਗੇ ਕਦੇ ਵੀ ਨਹੀਂ, ਅਤੇ ਜੇ ਤੁਸੀਂ ਆਹ ਚੀਜ਼ ਦੇਖ ਲਈ ਵੀ ਸ਼ੋਰਟ ਪੀਰੀਅਡ ਆਫ ਟਾਈਮ ਵਿਦ ਇਨ 1 ਈਅਰ, ਠੀਕ ਹੈ, ਤਾਂ ਜਿਹੜਾ ਕਨਵਰਟ ਕਰਨਾ ਕਿਹਦੇ ਵਿੱਚ ਆਪਾਂ ਕੈਸ਼ ਦੇ ਵਿੱਚ, ਤਾਂ ਤੁਸੀਂ 1 ਮਿੰਟ 'ਚ ਕੁਸ਼ਚਨ ਦਾ ਆਂਸਰ ਲਾ ਕੇ ਆਉਂਗੇ। ਇੱਦਾਂ ਪੜਿਆ ਕਰੋ ਭਾਈ ਅਕਾਊਂਟ, ਜੇ ਚੰਗਾ ਲੱਗ ਰਿਹਾ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਭਾਈ, ਜਲਦੀ ਜਲਦੀ ਚਲਦੀ ਚਲਦੀ ਵੀਡੀਓ ਲਾਈਕ ਕਰੋ, ਠੀਕ ਹੈ। ਹੁਣ ਦੂਸਰਾ ਕੀ ਹੈ ਭਾਈ, ਹੁਣ ਆਪਾਂ ਇਹਦੇ ਸਾਰੇ ਟਾਈਪਸ ਪੜ੍ਹ ਲੈਣੀਆਂ। ਜਦੋਂ ਆਪਾਂ ਟਾਈਪਸ ਪੜ੍ਹਦੇ ਹਾਂ, ਜਿੱਥੋਂ ਮਰਜ਼ੀ ਕੁਸ਼ਚਨ ਆ ਜਾਵੇ, ਇਹ ਟਾਈਪਸ ਦੇ ਵਿੱਚੋਂ ਘੱਟੋ ਘੱਟ 2 ਜਾਂ 3 ਕੁਸ਼ਚਨ ਪੁੱਛੇ ਜਾਂਦੇ ਆ, ਤਾਂ ਆਪਾਂ ਸਾਰੀਆਂ ਟਾਈਪ ਨੂੰ ਇੱਕ ਇੱਕ ਕਰਕੇ ਵਿਦ ਐਗਜ਼ਾਮਪਲ ਵਿਦ MCQ ਪੜ੍ਹਾਂਗੇ, ਬਹੁਤ ਹੀ ਵਧੀਆ ਢੰਗ ਦੇ ਨਾਲ, ਬਿਲਕੁਲ ਆਪਣੀ ਮਾਂ ਬੋਲੀ ਪੰਜਾਬੀ ਦੇ ਵਿੱਚ। ਕਹਿੰਦਾ ਹੁਣ ਟਾਈਪਸ ਕਿਹੜੀਆਂ ਹੁੰਦੀਆਂ, ਕਹਿੰਦਾ ਇੱਕ ਤਾਂ ਹੁੰਦੇ ਫਿਕਸਡ ਹੁੰਦੇ ਆ ਜਿਹਨੂੰ ਸਥਾਈ ਕਹਿ ਦਿੰਦੇ ਆ, ਜਿਹੜੇ ਆਪਾਂ ਫਿਕਸ ਕਰਤੇ, ਇੱਕ ਹੁੰਦੇ ਕਰੰਟ ਜਿਹੜੇ ਮੈਂ ਤੁਹਾਨੂੰ ਹੁਣੇ ਕਰਵਾਏ ਆ ਪਿੱਛੇ, ਇੱਕ ਹੁੰਦੇ ਫਿਕਟੀਸ਼ੀਅਸ ਹੁੰਦੇ ਆ, ਫਿਕਟੀਸ਼ੀਅਸ ਹੁੰਦੇ ਜਿਹੜੇ ਕਾਲਪਨਿਕ ਹੁੰਦੇ ਆ, ਉਹ ਮੈਂ ਦੱਸਦਾ ਹੁੰਦੇ ਕੀ ਹੈ, ਠੀਕ ਹੈ, ਉਹ ਅੱਗੇ ਜਾ ਕੇ ਦੇਖਦੇ ਹਾਂ। ਪਰ ਜਿਹੜੇ ਸਭ ਤੋਂ ਇੰਪੋਰਟੈਂਟ ਹੈਗੇ ਆਪਣੇ ਫਿਕਸਡ ਵਾਲੇ ਆ, ਇਹਦੇ ਵਿੱਚ ਵੀ 2 ਆ ਜਾਂਦੇ, ਇੱਕ ਟੈਂਜੀਬਲ ਆ ਜਾਂਦੇ ਆ, ਇੱਕ ਇਨਟੈਂਜੀਬਲ ਆ ਜਾਂਦੇ ਆ। ਤੁਹਾਨੂੰ ਮੈਂ ਦੱਸਿਆ ਟੈਂਜੀਬਲ ਕਿਹੜੇ, ਜਿਹਨੂੰ ਆਪਾਂ ਫਿਜ਼ੀਕਲ ਐਗਜ਼ਿਸਟੈਂਸ ਹੁੰਦੀ ਆ, ਜਿਹੜੇ ਛੂ ਸਕਦੇ ਹਾਂ ਆਪਾਂ, ਜਿਹਨਾਂ ਨੂੰ ਹੱਥ ਲਗਾ ਸਕਦੇ ਹਾਂ। ਦੂਜਾ ਹੁੰਦੇ ਇਨਟੈਂਜੀਬਲ, ਇਨਟੈਂਜੀਬਲ ਹੋ ਗਏ ਜਿਵੇਂ ਮੰਨ ਲਓ ਮੈਂ ਕਿਸੇ ਬਿਜ਼ਨਸ ਦਾ ਮਾਲਕ ਹਾਂ, ਮੈਂ ਬਿਲਡਿੰਗ ਦਾ ਮਾਲਕ ਹਾਂ, ਜਿਹੜੀ ਮਾਲਕੀ ਆ ਉਹ ਇੱਕ ਮੈਂ ਮਹਿਸੂਸ ਕਰ ਸਕਦਾ ਲੇਕਿਨ ਉਹਨੂੰ ਟੱਚ ਤਾਂ ਨਹੀਂ ਨਾ ਕਰ ਸਕਦਾ, ਉਹ ਇਨਟੈਂਜੀਬਲ ਦੇ ਅੰਦਰ ਆ ਗਈ। ਹੁਣ ਆਪਾਂ ਇਕੱਲੀ ਇਕੱਲੀ ਪੜ੍ਹਦੇ ਹਾਂ ਇਹਨੂੰ, ਠੀਕ ਹੈ, ਇਕੱਲਾ ਇਕੱਲਾ ਪੜ੍ਹਾਂਗੇ ਵਿਦ ਐਗਜ਼ਾਮਪਲ ਅਤੇ ਨਾਲ ਕਰਾਂਗੇ ਉਹਦਾ ਇੱਕ ਇੱਕ MCQ। ਹੁਣ ਦੇਖੋ ਫਿਕਸਡ ਅਸੈਟ, ਦੇਖੋ ਐਸੈਟਸ, ਫਿਕਸਡ ਮਤਲਬ ਪਤਾ ਕੀ ਹੋ ਗਿਆ, ਸਥਾਈ। ਮੰਨ ਲਓ ਮੈਂ ਕੋਈ ਬਿਜ਼ਨਸ ਸ਼ੁਰੂ ਕਰਨਾ ਸੀਗਾ, ਮੈਂ ਦੁਕਾਨ ਖਰੀਦ ਲਈ, ਜਾਂ ਮੈਂ ਹਾਈ ਲੈਵਲ 'ਤੇ ਕੋਈ ਕੰਪਨੀ ਖੋਲ੍ਹੀ, ਮੈਂ ਬਿਲਡਿੰਗ ਖਰੀਦ ਲਈ। ਹੁਣ ਜਿਹੜੀ ਬਿਲਡਿੰਗ ਹੈ ਇਹ ਤਾਂ ਨਹੀਂ ਕਿ ਮੈਂ ਅੱਜ ਖਰੀਦੀ ਹੈ 10 ਦਿਨ ਬਾਅਦ ਮੈਂ ਵੇਚ ਦੂੰਗਾ, ਨਹੀਂ, ਕਿਉਂ ਮੈਂ ਉਹਨੂੰ ਕੀ ਕਰੂੰਗਾ ਲੰਬੇ ਟਰਮ ਵਾਸਤੇ, ਲੰਬੇ ਟਾਈਮ ਵਾਸਤੇ ਉਹਨੂੰ ਕੀ ਕਰੂੰਗਾ, ਰੱਖੀ ਰੱਖੂੰਗਾ, ਕਿਉਂਕਿ ਮੈਨੂੰ ਪਤਾ ਹੈ ਕਿ ਇਹ ਮੇਰੇ ਕੰਮ ਆਊਗੀ। ਮੰਨ ਲਓ ਜੇ ਕੱਲ੍ਹ ਨੂੰ ਮੇਰਾ ਬਿਜ਼ਨਸ ਨਹੀਂ ਚੱਲਦਾ ਤਾਂ ਤਦ ਜਾ ਕੇ ਮੈਂ ਉਹਨੂੰ ਵੇਚੂੰਗਾ, ਮਤਲਬ ਆਉਣ ਵਾਲੇ ਫਿਊਚਰ ਟਾਈਮ ਦੇ ਵਿੱਚ ਮੈਨੂੰ ਕੀ ਦੇ ਕੇ ਜਾਊਗੀ, ਉਹ ਪ੍ਰੋਫਿਟ ਦੇ ਕੇ ਜਾਊਗੀ, ਇਹ ਮੈਂ ਸੋਚ ਕੇ ਚੱਲਦਾ, ਮੇਰੀ ਆਸ ਹੈ ਉਸ ਚੀਜ਼ ਤੋਂ, ਠੀਕ ਹੈ। ਕਹਿੰਦਾ ਹੁਣ ਦੇਖੋ ਪੜ੍ਹ ਲਓ ਪੰਜਾਬੀ ਦੇ ਵਿੱਚ, ਕਹਿੰਦਾ ਇਹ ਉਹ ਸੰਪੱਤੀਆਂ ਹੁੰਦੀਆਂ ਹਨ ਜੋ ਕਿਸੇ ਉੱਦਮ ਦੁਆਰਾ ਲੰਮੇ ਸਮੇਂ ਦੀ ਵਰਤੋਂ ਲਈ ਖਰੀਦੀਆਂ ਜਾਂਦੀਆਂ ਹਨ। ਉੱਦਮ ਭਾਈ ਹੋ ਗਿਆ ਜਿਹੜਾ ਬਿਜ਼ਨਸ ਦਾ ਓਨਰ ਹੋ ਗਿਆ, ਠੀਕ ਹੈ, ਉਹਦੇ ਦੁਆਰਾ ਖਰੀਦੀਆਂ ਜਾਂਦੀਆਂ ਲੰਮੇ ਟਾਈਮ ਵਾਸਤੇ, ਠੀਕ ਹੈ। ਕਾਹਦੇ ਵਾਸਤੇ ਖਰੀਦੀਆਂ ਜਾਂਦੀਆਂ ਭਾਈ, ਵਪਾਰ ਦੇ ਵਿਹਾਰ ਵਾਸਤੇ, ਤਾਂ ਉਹ ਦੁਬਾਰਾ ਵਿਕਰੀ ਦੇ ਲਈ ਨਹੀਂ ਖਰੀਦੀਆਂ ਜਾਂਦੀਆਂ। ਜਿਵੇਂ ਮੰਨ ਲਓ ਹੁਣ ਮੈਂ ਤੁਹਾਨੂੰ ਦੱਸਿਆ ਹੀ ਆ ਵੀ ਦੁਬਾਰਾ ਨਹੀਂ ਵੇਚਣੀ, ਕਿ ਇਹ ਨਹੀਂ ਕਿ ਮੈਂ ਅੱਜ ਖਰੀਦ ਲਈ ਅਤੇ ਕੱਲ੍ਹ ਹੀ ਵੇਚਤੀ ਫਿਰ ਖਰੀਦ ਲਈ ਫਿਰ ਵੇਚਤੀ, ਨਾ, ਮੈਂ ਉਹਨੂੰ ਲੰਮੇ ਟਾਈਮ ਵਾਸਤੇ ਖਰੀਦਿਆ ਹੈ ਕਿਉਂਕਿ ਮੈਨੂੰ ਆਸ ਹੈ ਕਿ ਲਾਸਟ ਦੇ ਵਿੱਚ ਮੈਨੂੰ ਪ੍ਰੋਫਿਟ ਦੇ ਕੇ ਜਾਊਗੀ। ਕਿਉਂ, ਆਹ ਦੇਖੋ ਲਿਖਿਆ ਹੋਇਆ, ਕਹਿੰਦਾ ਇਹਨਾਂ ਸੰਪੱਤੀਆਂ ਤੋਂ ਲੰਮੇ ਸਮੇਂ ਦੇ ਲਈ ਲਾਭ ਪ੍ਰਾਪਤ ਕੀਤਾ ਜਾ ਸਕਦਾ ਹੈ, ਠੀਕ ਹੈ ਭਾਈ। ਪਾ ਚੱਲ ਗਿਆ ਫਿਕਸਡ ਐਸੈਟਸ ਕੀ ਹੁੰਦੇ ਆ, ਠੀਕ ਹੈ। ਜਿਵੇਂ ਆਪਣੀ ਕੋਈ ਮੰਨ ਲਓ ਕੋਈ ਮੈਂ ਅੱਜ ਬਿਜ਼ਨਸ ਵਾਸਤੇ ਗੱਡੀ ਖਰੀਦ ਲਈ ਜਿਹੜਾ ਮੇਰਾ ਟਰਾਂਸਪੋਰਟ ਦਾ ਕੰਮ ਕਰਦੀ ਆ, ਇਹ ਤਾਂ ਨਹੀਂ ਕਿ ਅੱਜ ਗੱਡੀ ਖਰੀਦੀ ਕੱਲ੍ਹ ਹੀ ਵੇਚਤੀ ਕਿ ਅੱਜ ਮੈਂ ਲੱਗੋ 2 ਲੱਖ ਦੀ ਲੈ ਕੇ ਆਇਆ, ਕੱਲ੍ਹ ਮੈਨੂੰ 2 ਲੱਖ 2.5 ਲੱਖ ਰੁਪਇਆ ਮਿਲਦਾ, ਮੈਂ ਨਾਲ ਵੇਚਤੀ, ਨਹੀਂ। ਮੈਂ ਉਹਨੂੰ ਬਸ ਰੱਖਿਆ ਇੱਕ ਆਪਣੇ ਬਿਜ਼ਨਸ ਵਾਸਤੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹ ਮੇਰਾ ਕੰਮ ਕਰੂਗੀ, ਔਰ ਆਉਣ ਵਾਲੇ ਟਾਈਮ ਦੇ ਵਿੱਚ ਇਹ ਮੈਨੂੰ ਕੀ ਦੇ ਕੇ ਜਾਊਗੀ, ਪ੍ਰੋਫਿਟ ਦੇ ਕੇ ਜਾਊਗੀ। ਸਭ ਤੋਂ ਬੈਸਟ ਐਗਜ਼ਾਮਪਲ ਹੈਗੀ ਤੁਹਾਡੀ ਬਿਲਡਿੰਗ ਹੋ ਗਈ, ਦੁਕਾਨ ਹੋ ਗਈ, ਠੀਕ ਹੈ ਭਾਈ, ਇਹ ਹੋ ਗਈ ਤੁਹਾਡੀ ਫਿਕਸਡ ਐਸੈਟਸ ਹੋ ਗਏ ਤੁਹਾਡੇ, ਓਕੇ। ਹੁਣ ਕੀ ਕਹਿੰਦਾ ਵੀ ਜਿਹੜੇ ਇਹ ਅੱਗੇ ਆ ਫਰਦਰ ਡਿਵਾਈਡਡ ਆ ਸਬ ਕੈਟਾਗਰੀ ਦੇ ਵਿੱਚ। ਫਸਟ ਕੈਟਾਗਰੀ ਕਿਹੜੀ ਆ, ਕਹਿੰਦਾ ਜਿਹੜੀਆਂ ਟੈਂਜੀਬਲ ਜਿਹਨੂੰ ਆਪਾਂ ਛੂ ਸਕਦੇ ਹਾਂ। ਹੁਣ ਦੇਖੋ ਤੁਹਾਨੂੰ ਮੈਂ ਦੱਸਿਆ, ਕਹਿੰਦਾ ਜਿਹੜੀਆਂ ਟੈਂਜੀਬਲ ਐਸੈਟਸ ਅਸੈਟਸ ਕੀ ਹੁੰਦੇ ਆ, ਕਹਿੰਦਾ ਇਹ ਉਹ ਸਥਾਈ ਸੰਪੱਤੀਆਂ ਹੁੰਦੀਆਂ ਹਨ ਜਿਨ੍ਹਾਂ ਨੂੰ ਛੂਇਆ ਜਾ ਸਕਦਾ ਜਾਂ ਦੇਖਿਆ ਜਾ ਸਕਦਾ। ਹੁਣ ਦੇਖੋ ਤੁਹਾਨੂੰ ਮੈਂ ਹੁਣੇ ਦੱਸਿਆ, ਕੋਈ ਬਿਲਡਿੰਗ ਹੈ ਉਹਨੂੰ ਆਪਾਂ ਦੇਖ ਸਕਦੇ ਹਾਂ, ਟੱਚ ਵੀ ਕਰ ਸਕਦੇ ਹਾਂ, ਜਾਂ ਆਪਾਂ ਕੋਈ ਜ਼ਮੀਨ ਖਰੀਦ ਲਈ ਆਪਾਂ ਉਹਨੂੰ ਟੱਚ ਵੀ ਕਰ ਸਕਦੇ ਹਾਂ, ਅਤੇ ਉਹਨੂੰ ਕੀ ਕਰ ਸਕਦੇ ਹਾਂ, ਦੇਖ ਵੀ ਸਕਦੇ ਹਾਂ। ਕਹਿੰਦਾ ਜਿਵੇਂ ਕਹਿੰਦਾ ਮਤਲਬ ਮੋਟਰ ਗੱਡੀਆਂ ਹੋ ਗਈਆਂ, ਮਸ਼ੀਨਰੀ ਖਰੀਦ ਲਈ, ਮੈਂ ਫਿਊਚਰ ਖਰੀਦ ਫਰਨੀਚਰ ਖਰੀਦ ਲਿਆ, ਠੀਕ ਹੈ, ਸਾਰਾ ਕੁਛ ਕੀ ਹੋ ਗਿਆ ਆਪਣਾ ਟੈਂਜੀਬਲ ਦੇ ਅੰਦਰ ਆ ਗਿਆ। ਦੇਖੋ ਹੈ ਨਾ, ਜੇ ਮੰਨ ਲਓ ਮੈਂ ਕੋਈ ਕੰਪਿਊਟਰ ਸੈਂਟਰ ਖੋਲ੍ਹਿਆ, ਉਹਦੇ ਵਾਸਤੇ ਮੈਂ ਇੱਕ ਟੇਬਲ ਚੇਅਰ ਖਰੀਦ ਲਈਆਂ, ਵਾਈਟ ਬੋਰਡ ਖਰੀਦ ਲਿਆ, ਉਹ ਸਾਰੇ ਕੀ ਹੋ ਗਏ ਮੇਰੇ, ਕੀ ਹੋ ਗਏ, ਟੈਂਜੀਬਲ ਹੋ ਗਏ, ਜਿਹਨੂੰ ਮੈਂ ਛੂ ਸਕਦਾ, ਠੀਕ ਹੈ ਭਾਈ, ਓਕੇ, ਕਲੀਅਰ। ਹੁਣ ਟੈਂਜੀਬਲ ਪਤਾ ਚੱਲ ਗਿਆ, ਹੁਣ ਆਪਾਂ ਨੈਕਸਟ ਪੜ੍ਹਦੇ ਹਾਂ ਇਨਟੈਂਜੀਬਲ। ਹੁਣ ਇਨਟੈਂਜੀਬਲ ਤੁਹਾਨੂੰ ਇਸ ਤੋਂ ਬਿਲਕੁਲ ਓਪੋਜ਼ਿਟ ਹੈ, ਕਹਿੰਦਾ ਇਹ ਉਹ ਸੰਪੱਤੀਆਂ ਹੁੰਦੀਆਂ ਹਨ ਜਿਨ੍ਹਾਂ ਨੂੰ ਨਾ ਤਾਂ ਛੂਇਆ ਜਾ ਸਕਦਾ, ਨਾ ਹੀ ਦੇਖਿਆ ਜਾ ਸਕਦਾ, ਹੈ ਨਾ, ਮਤਲਬ ਇਹ ਬਿਲਕੁਲ ਉਹਦੇ ਓਪੋਜ਼ਿਟ ਹੈ। ਤੁਹਾਨੂੰ ਮੈਂ ਹੁਣੇ ਦੱਸ ਕੇ ਹਟਾ, ਜਿਵੇਂ ਮਤਲਬ ਮੇਰੀ ਕਿਸੇ ਵਪਾਰ ਦੇ ਉੱਪਰ ਮਾਲਕੀ ਹੋ ਗਈ, ਬਿਜ਼ਨਸ ਦੇ ਉੱਪਰ ਮੈਂ
ਹੁਣ ਗੁੱਡਵਿਲ ਕੀ ਹੁੰਦੀ ਹੈ, ਇਗਜ਼ਾਮਪਲ ਕੀ ਹੈ ਇੰਟੈਂਜੀਬਲ ਦੀ, ਗੁੱਡਵਿਲ, ਗੁੱਡਵਿਲ ਹੁੰਦਾ ਕਿ ਮੇਰਾ ਨਾਂ ਚੱਲਦਾ ਹੈ। ਜਿਵੇਂ ਮੰਨ ਲਓ ਹੁਣ ਮਾਈਕਰੋਸੋਫਟ ਹੈ, ਮਾਈਕਰੋਸੋਫਟ ਦੀ ਵਿੰਡੋ ਆਪਾਂ ਖਰੀਦਦੇ, ਮੋਸਟਲੀ ਆਪਾਂ ਮਾਈਕਰੋਸੋਫਟ ਦੀ ਵਿੰਡੋ ਪਾਉਂਦੇ ਹਾਂ ਕਿਉਂਕਿ ਮਾਈਕਰੋਸੋਫਟ ਦੀ ਕੀ ਇੱਕ ਗੁੱਡਵਿਲ ਬਣੀ ਹੋਈ ਹੈ। ਜਾਂ ਦੇਸੀ ਤਰੀਕੇ ਨਾਲ ਸੋਚੋ ਤਾਂ ਗਗਨ ਦਾ ਕੀ ਖਰੀਦ ਰਹੇ ਹਾਂ ਆਪਾਂ, ਖਾਓ ਗਗਨ ਰਹੋ ਮਗਨ, ਕਿਉਂਕਿ ਉਹਨਾਂ ਦਾ ਨਾਂ ਚੱਲਦਾ ਹੈ। ਜਾਂ ਆਪਾਂ ਦੇਖ ਲਓ ਕੋਈ ਵੀ ਬ੍ਰਾਂਡ ਲੈ ਲਿਆ, ਹੁਣ ਜਿਵੇਂ ਰਾਮਦੇਵ ਹੈ, ਰਾਮਦੇਵ ਦਾ ਬ੍ਰਾਂਡ ਬਹੁਤ ਚੱਲ ਰਿਹਾ, ਕਹਿੰਦੇ ਵੀ ਉਹ ਪਿਓਰ ਚੀਜ਼ਾਂ ਦਿੰਦਾ ਹੈ, ਜਦਕਿ ਦਿੰਦਾ ਚਾਹੇ ਨਹੀਂ ਦਿੰਦਾ ਉਹ ਬਾਅਦ ਦੀ ਗੱਲ, ਲੇਕਿਨ ਉਹਦੀ ਅਗਲੇ ਦੀ ਕੀ ਬਣੀ ਹੋਈ ਹੈ, ਇੱਕ ਗੁੱਡਵਿਲ ਬਣੀ ਹੋਈ ਹੈ, ਠੀਕ ਹੈ, ਉਹਨੂੰ ਕਹਿੰਦੇ ਗੁੱਡਵਿਲ। ਉਸ ਤੋਂ ਬਾਅਦ ਹੁੰਦਾ ਭਾਈ ਕਾਪੀਰਾਈਟਸ, ਕਾਪੀਰਾਈਟਸ ਹੋ ਗਿਆ, ਜਿਵੇਂ ਮੰਨ ਲਓ ਮੈਂ ਮਾਈਕਰੋਸੋਫਟ ਨੇ ਕੋਈ ਪ੍ਰੋਡਕਟ ਬਣਾਤਾ, ਉਹਦਾ ਕਾਪੀਰਾਈਟਸ ਕਿਹਦੇ ਕੋਲ ਹੈ, ਮਾਈਕਰੋਸੋਫਟ ਕੋਲ ਹੈ। ਐਪਲ ਨੇ ਕੋਈ ਫੋਨ ਬਣਾਤਾ, ਐਪਲ ਨੇ ਉਹਦਾ ਉਹਦੇ ਉੱਪਰ ਕਾਪੀਰਾਈਟ ਦੇਤਾ, ਮਤਲਬ ਕਿ ਕਾਪੀਰਾਈਟ ਦਾ ਮਤਲਬ ਹੁੰਦਾ ਹੱਕ, ਮਤਲਬ ਉਹਨੂੰ ਕੋਈ ਕਾਪੀ ਨਹੀਂ ਕਰ ਸਕਦਾ ਗਾ, ਠੀਕ ਹੈ ਭਾਈ। ਜਿਵੇਂ ਟ੍ਰੇਡਮਾਰਕ ਹੋ ਗਏ ਬਿਜ਼ਨਸ ਵਾਸਤੇ, ਹੈ ਨਾ, ਜਾਂ ਆਪਾਂ ਕਹਿ ਸਕਦੇ ਹਾਂ ਪੇਟੈਂਟ, ਪੇਟੈਂਟ ਹੁੰਦਾ ਮੰਨ ਲਓ ਕੋਈ ਮੈਂ ਚੀਜ਼ ਬਣਾਤੀ, ਮੰਨ ਲਓ ਜਦੋਂ ਕਾਰ ਦੀ ਕਿਸੇ ਖੋਜ ਕਿਸੇ ਬੰਦੇ ਨੇ ਕੀਤੀ, ਮੰਨ ਲਓ ਕਾਰ ਦੀ ਖੋਜ ਕਿਸੇ ਬੰਦੇ ਨੇ ਕੀਤੀ, ਉਸ ਤੋਂ ਬਾਅਦ ਤਾਂ ਦੇਖੋ ਕਿੰਨੇ ਮਾਡਲ ਬਣ ਗਏ, ਅਲੱਗ ਅਲੱਗ ਬ੍ਰਾਂਡ ਦੀ ਕਾਰਾਂ ਬਣ ਗਈਆਂ, ਲੇਕਿਨ ਜਿਹੜਾ ਸਟਾਰਟਿੰਗ ਦੇ ਵਿੱਚ ਜਿਹੜਾ ਪੇਟੈਂਟ ਉਹਨੇ ਬਣਾਇਆ ਸੀ ਕਾਰ ਦਾ, ਉਹ ਤਾਂ ਉਸ ਬੰਦੇ ਦੇ ਨਾਂ ਹੀ ਰਹੂਗਾ ਨਾ ਕਿ ਉਹਨੇ ਇਨਵੈਂਸ਼ਨ ਕੀਤੀ ਸੀਗੀ, ਖੋਜ ਕੀਤੀ ਸੀ ਕਾਰ ਦੀ, ਤਾਂ ਉਹ ਹੋ ਗਿਆ ਭਾਈ ਪੇਟੈਂਟ ਅਧਿਕਾਰ, ਜਿਹਨੂੰ ਕਹਿੰਦੇ ਕਿ ਇਹ ਜਿਹੜੀ ਚੀਜ਼ ਆ ਜਿਹੜੀ ਖੋਜ ਕੀਤੀ ਆ ਇਸ ਬੰਦੇ ਦਾ ਆਈਡੀਆ ਸੀਗਾ, ਇਸ ਤੋਂ ਅੱਗੇ ਤਾਂ ਚਲੋ ਫਰਦਰ ਕਾਫੀ ਬੰਦਿਆਂ ਨੇ ਇਹਦੇ ਉੱਪਰ ਖੋਜ ਕਰਕੇ ਉਹਨੂੰ ਕੀ ਕਰਤਾ, ਮੋਡੀਫਾਈ ਕਰਤਾ, ਠੀਕ ਹੈ ਭਾਈ। ਇੰਟੈਂਜੀਬਲ ਕਲੀਅਰ ਹੈ। ਹੁਣ ਕੁਐਸਚਨ ਕਿਸ ਤਰ੍ਹਾਂ ਆਉਂਦੇ ਆ ਉਹ ਆਪਾਂ ਦੇਖਦੇ ਹਾਂ ਇਹਦੇ ਵਿੱਚ। ਆਹ ਦੇਖੋ, ਜਦੋਂ ਵੀ ਤੁਸੀਂ ਆਹ ਜਿੱਥੇ ਵੀ ਵਰਡ ਪੜ੍ਹ ਲਿਆ, ਪੇਟੈਂਟ ਪੜ੍ਹ ਲਿਆ, ਕਾਪੀਰਾਈਟ ਪੜ੍ਹ ਲਿਆ, ਟ੍ਰੇਡਮਾਰਕ ਪੜ੍ਹ ਲਿਆ, ਠੀਕ ਆ, ਤੁਸੀਂ ਕੀ ਕਰਨਾ, ਇੱਕ ਫਟਾਫਟ ਉਹਦਾ ਕੀ ਕਰ ਦੇਣਾ, ਆਂਸਰ ਲਗਾ ਦੇਣਾ। ਕਿਉਂ, ਤੁਹਾਨੂੰ ਪਤਾ ਵੀ ਜਿਹੜੇ ਪੇਟੈਂਟ ਹੋ ਗਏ, ਕਾਪੀਰਾਈਟਸ ਹੋ ਗਏ, ਟ੍ਰੇਡਮਾਰਕ ਹੋ ਗਏ, ਗੁੱਡਵਿਲ ਹੋ ਗਈ, ਕਿਹਦੇ ਅੰਡਰ ਆਉਂਦੀ ਆ, ਇੰਟੈਂਜੀਬਲ ਦੇ ਅੰਡਰ ਆਉਂਦੀ ਹੈ। ਓਕੇ ਭਾਈ, ਕਲੀਅਰ ਹੈ ਸਭ ਨੂੰ, ਠੀਕ ਹੈ। ਇਸ ਤੋਂ ਬਾਅਦ ਅਗਲੀ ਸਲਾਈਡ 'ਤੇ ਆਪਾਂ ਪਹੁੰਚਦੇ ਹਾਂ। ਕਲੀਅਰ ਦੇਖੋ ਹੋ ਰਿਹਾ ਨਾ, ਬਿਲਕੁਲ ਕਲੀਅਰ। ਜੇ ਵੀਡੀਓ ਫਾਸਟ ਲੱਗੇ ਤਾਂ ਯੂਟਿਊਬ 'ਤੇ ਇੱਕ ਆਪਸ਼ਨ ਹੈਗੀ ਸਲੋ ਕਰਕੇ ਦੇਖ ਲਿਓ, ਔਰ ਮੇਰੀ ਤੁਹਾਨੂੰ ਰਿਕੁਐਸਟ ਹੈ ਕਿ ਵੀਡੀਓ ਘੱਟੋ ਘੱਟ ਦੋ ਵਾਰੀ ਦੇਖਿਓ, ਕਿਉਂਕਿ ਜਿਹੜੇ ਟੋਪਿਕ ਹੈ ਨਾ ਬੜੇ ਇਹ ਮਤਲਬ ਧਿਆਨ ਨਾਲ ਪੜ੍ਹਨ ਵਾਲੇ ਆ, ਕਿਉਂਕਿ ਇਹਦੇ ਵਿੱਚ ਕਨਫਿਊਜ਼ਨ ਬਹੁਤ ਕ੍ਰੀਏਟ ਹੁੰਦੀ ਹੈ। ਓਕੇ, ਹੁਣ ਨੈਕਸਟ ਪੜ੍ਹਦੇ ਹਾਂ। ਦੇਖੋ ਆਵੇ ਇੰਟੈਂਜੀਬਲ ਦਾ ਇੱਕ ਕੁਸ਼ਚਨ ਹੋਰ ਆਇਆ ਹੋਇਆ, ਕਹਿੰਦਾ ਵੀ ਦਾ ਲੌਂਗ ਟਰਮ, ਠੀਕ ਹੈ, ਜਿਹੜੇ ਲੌਂਗ ਟਰਮ ਸੰਪੱਤੀਆਂ ਹੁੰਦੀਆਂ ਆਪਣੀਆਂ, ਹੈ ਨਾ, ਲੌਂਗ ਟਰਮ ਐਸੈਟਸ ਹੁੰਦੇ ਆ, ਕਹਿੰਦਾ ਡੈਟ ਹੈਵ ਨੋ ਫਿਜ਼ੀਕਲ ਐਗਜ਼ਿਸਟੈਂਸ। ਇੱਕ ਤਾਂ ਲੌਂਗ ਟਰਮ ਹੋ ਗਏ, ਇੱਕ ਕੀ ਹੋ ਗਿਆ, ਉਹਨਾਂ ਦੀ ਫਿਜ਼ੀਕਲ ਐਗਜ਼ਿਸਟੈਂਸ ਹੈ ਹੀ ਨੀਗੀ, ਹੈ ਨਾ। ਤਾਂ ਕਹਿੰਦਾ ਬਟ ਆਰ ਰਾਈਟਸ ਦੈਟ ਹੈਵ ਵੈਲਿਊ ਇਜ਼ ਨੋਨ ਐਜ਼, ਪਰ ਉਹਦੀ ਕੋਈ ਨਾ ਕੋਈ ਵੈਲਿਊ ਹੋਊਗੀ, ਹੈ ਨਾ, ਉਹਨੂੰ ਕੀ ਕਹਿ ਦਿੰਦੇ ਆਪਾਂ, ਇੰਟੈਂਜੀਬਲ ਕਹਿ ਦਿੰਦੇ ਆ। ਪਿੱਛੇ ਪੜਿਆ ਸੀ ਨਾ ਆਪਾਂ ਹੁਣੇ ਵੀ ਲੌਂਗ ਟਰਮ ਵਾਸਤੇ ਆਪਾਂ ਰੱਖਦੇ ਇਹਨੂੰ, ਠੀਕ ਹੈ, ਪਰ ਫਿਜ਼ੀਕਲ ਐਗਜ਼ਿਸਟੈਂਸ ਹੈ ਨਹੀਂ ਉਹਨਾਂ ਦੀ। ਜੇ ਫਿਜ਼ੀਕਲ ਹੈ ਨਹੀਂ ਤਾਂ ਮਤਲਬ ਕੀ ਹੋ ਗਿਆ, ਇੰਟੈਂਜੀਬਲ ਹੋ ਗਿਆ ਸਿੱਧਾ ਹੀ, ਠੀਕ ਹੈ, ਪਰ ਉਹਦੀ ਕੋਈ ਨਾ ਕੋਈ ਤਾਂ ਮੁੱਲ ਹੋਊਗਾ ਨਾ, ਠੀਕ ਹੈ, ਇਹਨੂੰ ਫਿਊਚਰ ਦੇ ਵਿੱਚ, ਤਾਂ ਉਹਨੂੰ ਕੀ ਕਹਿ ਦਿੰਦੇ ਆ, ਇੰਟੈਂਜੀਬਲ। ਓਕੇ ਭਾਈ, ਕਲੀਅਰ, ਇਹਨੂੰ ਦੇਖ ਲਿਓ ਇੱਕ ਵਾਰੀ। ਹੁਣ ਦੇਖਦੇ ਹਾਂ, ਕਰੰਟ ਤੁਹਾਨੂੰ ਮੈਂ ਕਰਵਾ ਤਾ, ਚਲੋ ਦੁਬਾਰਾ ਪੜ੍ਹਨਾ ਇੱਕ ਵਾਰੀ ਜਲਦੀ ਜਲਦੀ ਫਾਸਟ ਫਾਸਟ ਪੜ੍ਹ ਲੈਂਦੇ ਆਪਾਂ। ਕਰੰਟ ਹੋ ਗਿਆ ਭਾਈ ਜਿਹੜਾ ਕੈਸ਼ ਦੇ ਰੂਪ 'ਚ ਹੁੰਦਾ, ਅਤੇ ਜਿਹਨੂੰ ਜਲਦੀ ਜਲਦੀ ਹੋ ਸਕੇ ਆਪਾਂ ਕਨਵਰਟ ਕਰ ਲੈਂਦੇ ਹਾਂ ਕਿਹਦੇ ਵਿੱਚ, ਰੋਕੜ ਦੇ ਵਿੱਚ, ਕੈਸ਼ ਦੇ ਵਿੱਚ, ਠੀਕ ਹੈ। ਜਿਵੇਂ ਹੱਥ ਵਿੱਚ ਰੋਕੜ ਹੋ ਗਿਆ, ਬੈਂਕ 'ਚ ਪੈਸਾ ਪਿਆ ਆਪਣਾ, ਤਿਆਰ ਮਾਲ ਦਾ ਸਟੋਕ ਹੋ ਗਿਆ ਆਪਣਾ, ਅੱਜ ਕੱਲ੍ਹ ਲੋਕਾਂ ਨੇ ਜਿਹੜੇ ਆਪਣੇ ਪੈਸੇ ਦੇਣੇ ਆ ਭਾਈ, ਇਹ ਕਰੰਟ ਐਸੈਟਸ ਦੇ ਅੰਦਰ ਆਉਂਦੇ ਆ, ਠੀਕ ਹੈ, ਐਸੈਟਸ ਦੇ ਅੰਦਰ ਆਉਂਦੇ ਆਪਣੇ। ਓਕੇ, ਹੁਣ ਹੋ ਗਿਆ ਸਭ ਤੋਂ ਜ਼ਿਆਦਾ, ਆਹ ਦੇਖੋ ਇਹਦੇ ਵਿੱਚ ਕਨਫਿਊਜ਼ਨ ਹੁੰਦੀ, ਜਿਹੜੇ ਕਾਲਪਨਿਕ ਹੁੰਦੇ ਆ, ਠੀਕ ਹੈ, ਫੈਕਟੀਸੀਅਸ ਜਿਹਨੂੰ ਕਹਿ ਦਿੰਦੇ ਆ। ਹੁਣ ਉਹ ਦੇਖੋ, ਕਹਿੰਦਾ ਇਹ ਉਹ ਸੰਪੱਤੀਆਂ ਹੁੰਦੀਆਂ ਹਨ ਜਿਨ੍ਹਾਂ ਦਾ ਕੋਈ ਭੌਤਿਕ ਰੂਪ ਨਹੀਂ ਹੁੰਦਾ, ਮਤਲਬ ਕੀ ਹੈ ਕਿ ਇਹ ਭੌਤਿਕ ਠੋਸ ਰੂਪ ਦੇ ਵਿੱਚ ਨਹੀਂ ਹੁੰਦੀਆਂ ਗੀਆਂ, ਆਪਾਂ ਇਹਨੂੰ ਟੱਚ ਨਹੀਂ ਕਰ ਸਕਦੇ ਗੇ, ਠੀਕ ਹੈ, ਪਰ ਉਹਨਾਂ ਦੀ ਕਹਿੰਦਾ ਕੋਈ ਪ੍ਰਾਪਤੀਯੋਗ ਮੁੱਲ ਨਹੀਂ ਹੁੰਦਾ, ਨਾ ਤਾਂ ਉਹਨਾਂ ਦਾ ਕੋਈ, ਆਪਾਂ ਨੂੰ ਇਹ ਹੈ ਵੀ ਜਿੰਨਾ ਆਪਾਂ ਨੂੰ ਕੋਈ ਉਹਦਾ ਪੈਸਾ ਮਿਲ ਜੂਗਾ ਪ੍ਰਾਪਤੀਯੋਗ, ਵੀ ਉਹ ਕਨਵਰਟ ਹੋ ਜਾਣਗੀਆਂ ਆਪਣੇ ਕੋਲ ਰੋਕੜ ਦੇ ਵਿੱਚ। ਆਹ ਦੇਖੋ, ਇਹਨੇ ਕਹਿੰਦਾ ਇਹਨਾਂ ਸੰਪੱਤੀਆਂ ਨੂੰ ਰੋਕੜ ਦੇ ਵਿੱਚ ਵੀ ਨਹੀਂ ਬਦਲਿਆ ਜਾ ਸਕਦਾ, ਨਾ ਤਾਂ ਉਹਨੂੰ ਮਤਲਬ ਕੋਈ ਮੁੱਲ ਮਿਲਦਾ, ਅਤੇ ਨਾ ਹੀ ਉਹਦੇ ਵਿੱਚ ਕੀ ਆ ਕਿ ਆਪਾਂ ਨੂੰ ਕਨਵਰਟ ਕਰਕੇ ਪੈਸਾ ਮਿਲ ਜੂਗਾ ਆਪਣੀ ਜੇਬ 'ਚ। ਪਰ ਇਹਨਾਂ ਸੰਪੱਤੀਆਂ ਨੂੰ ਕਹਿੰਦਾ ਆਮ ਤੌਰ 'ਤੇ ਦਿਖਾਇਆ ਜਾਂਦਾ, ਜਿਵੇਂ ਮੰਨ ਲਓ ਕਿਵੇਂ ਦਿਖਾਇਆ ਜਾਂਦਾ, ਜਿਵੇਂ ਮੰਨ ਲਓ ਮੈਂ ਕਹਿ ਦੇਵਾਂ, ਮੰਨ ਲਓ ਮੈਂ ਕੰਪਨੀ ਆ, ਮੈਂ ਕੰਪਨੀ ਸ਼ੁਰੂ ਕੀਤੀ ਆ, ਕੰਪਨੀ ਦੇ ਮੈਂ ਸ਼ੁਰੂ ਕਰਨ ਤੋਂ ਪਹਿਲਾਂ ਜਾਂ ਬਿਜ਼ਨਸ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਉਹਦੇ 'ਤੇ ਕੀ ਕੀਤਾ ਸੀਗਾ, ਉਹਦੀ ਐਡ ਕੀਤੀ ਸੀ ਅਖਬਾਰ ਦੇ ਵਿੱਚ, ਮੈਂ ਉਹਦੇ ਬੈਨਰ ਬਣਾ ਕੇ ਲਗਾਏ ਸੀਗੇ, ਮੈਂ ਉਹਦੀ ਮਤਲਬ ਟੀ ਵੀ ਉੱਪਰ ਐਡ ਕੀਤੀ ਸੀਗੀ, ਜਾਂ ਕੁਛ ਵੀ ਮੈਂ ਆਪਦੇ ਬਿਜ਼ਨਸ ਵਾਸਤੇ ਜਿਹੜੇ ਇਨੀਸ਼ੀਅਲ ਦੇ ਵਿੱਚ ਖਰਚੇ ਕੀਤੇ ਆ, ਉਹ ਸਾਰੇ ਕਿਹਦੇ ਅੰਡਰ ਆ ਜਾਂਦੇ ਆ, ਕਾਲਪਨਿਕ ਸੰਪੱਤੀਆਂ ਦੇ ਅੰਦਰ ਆ ਜਾਂਦੇ ਆ ਭਾਈ। ਆਹ ਦੇਖੋ ਐਗਜ਼ਾਮਪਲ ਇੱਥੇ ਲਿਖੀ ਪਈ ਆ, ਕਹਿੰਦਾ ਕੰਪਨੀ ਦੇ ਹੋਂਦ ਵਿੱਚ ਆਉਣ ਤੋਂ ਪਹਿਲਾਂ ਕੀਤੇ ਗਏ ਖਰਚੇ, ਠੀਕ ਆ, ਆਰੰਭਿਕ ਖਰਚੇ ਹੋ ਗਏ, ਹੈ ਨਾ, ਹੈ ਨਾ, ਠੀਕ ਆ, ਉਹ ਜਿਹੜੇ ਖਰਚੇ ਕਿਹਦੇ ਅੰਡਰ ਆ ਗਏ, ਆਪਣੇ ਕਾਲਪਨਿਕ ਦੇ ਅੰਡਰ ਆ ਗਏ। ਕਲੀਅਰ ਭਾਈ, ਜਿਹੜੇ ਖਰਚੇ ਮਤਲਬ ਕਿਸੇ ਵੀ ਰੂਪ 'ਚ ਨਹੀਂ ਆਉਂਦੇ ਗੇ, ਨਾ ਤਾਂ ਮਤਲਬ ਫਿਕਸ ਦੇ ਵਿੱਚ ਆਉਂਦੇ ਆ, ਨਾ ਇੰਟੈਂਜੀਬਲ 'ਚ ਆਉਂਦੇ, ਨਾ ਟੈਂਜੀਬਲ 'ਚ ਆਉਂਦੇ ਆ, ਸਿਰਫ ਉਹਨਾਂ ਨੂੰ ਕੀ ਆ ਕਿ ਆਪਾਂ ਉਹ ਕੀਤੇ ਸੀਗੇ, ਠੀਕ ਹੈ, ਅਤੇ ਨਾ ਤਾਂ ਉਹਦਾ ਆਪਾਂ ਨੂੰ ਕੋਈ ਪੈਸਾ ਮਿਲਿਆ, ਅਤੇ ਨਾ ਹੀ ਆਪਾਂ ਉਹਨੂੰ ਕੀ ਕਰ ਸਕਦੇ,
ਠੀਕ ਹੈ, ਜਿਵੇਂ ਮੈਥ ਦੇ ਵਿੱਚ ਆਪਾਂ ਕੋਈ ਚੀਜ਼ ਬੇਸਿਕ ਪੜ੍ਹਦੇ ਹਾਂ, ਚਾਹੇ ਆਪਾਂ ਰੀਜ਼ਨਿੰਗ 'ਚ ਪੜ੍ਹਦੇ ਹਾਂ, ਕੰਪਿਊਟਰ 'ਚ ਬੇਸਿਕ ਬੇਸਿਕ ਕੰਪਿਊਟਰ ਪੜ੍ਹਦੇ ਹਾਂ, ਵੀ CPU ਕੀ ਹੁੰਦਾ, ਮਾਊਸ ਕੀ ਹੁੰਦਾ, ਉਵੇਂ ਸਮਝ ਲਓ ਵੀ ਇਹ ਕੀ ਆ ਅਕਾਊਂਟ ਦੀ ਕੀ ਆ ਬੇਸਿਕ ਇਕੁਏਸ਼ਨ ਹੈ। ਹੁਣ ਪਹਿਲਾਂ ਪੜ੍ਹਦੇ ਹਾਂ ਆਪਾਂ, ਠੀਕ ਹੈ, ਦਾਅਵੇ ਕੀ ਹੁੰਦੇ ਆ। ਕਹਿੰਦਾ ਜਿਹੜੇ ਵਪਾਰਿਕ ਅਰਥਾਂ ਵਿੱਚ ਦਾਅਵੇ ਸ਼ਬਦ ਅਰਥ ਕੀ ਆ, ਉਹ ਸਾਰੇ ਦਾਅਵੇ ਜਾਂ ਅਧਿਕਾਰ, ਮਤਲਬ ਜਿਵੇਂ ਮੈਂ ਕਹਿ ਦੇਵਾਂ ਕਲੇਮ ਕਰ ਦੇਵਾਂ, ਮੰਨ ਲਓ ਮੈਂ ਇੱਕ ਦੁਕਾਨ ਖੋਲ੍ਹੀ, ਉਹ ਦੁਕਾਨ ਮੈਂ ਆਪਦੇ ਪੈਸਿਆਂ ਦੀ ਖਰੀਦੀ ਸੀਗੀ, ਉਹ ਕੀ ਹੋ ਗਈ, ਮੇਰਾ ਰਾਈਟਸ ਹੋ ਗਿਆ, ਮੇਰੀ ਮਾਲਕੀ ਹੋ ਗਈ, ਮੈਂ ਕਲੇਮ ਕਰ ਲੂੰਗਾ ਕਿ ਇਹ ਦੁਕਾਨ ਦੇ ਕਾਗਜ਼ ਭਾਈ ਮੇਰੇ ਕੋਲ ਆ ਅਤੇ ਇਹ ਦੁਕਾਨ ਭਾਈ ਮੇਰੇ ਨਾਮ ਹੈ। ਜਾਂ ਮੈਂ ਦੁਕਾਨ ਮਤਲਬ ਬਿਜ਼ਨਸ ਵਾਸਤੇ ਗੱਡੀ ਖਰੀਦੀ, ਉਹ ਗੱਡੀ ਮੇਰੇ ਨਾਮ 'ਤੇ ਆ, ਮੈਂ ਕਹੂੰਗਾ ਭਾਈ ਇਹਦੀ RC ਮੇਰੇ ਨਾਮ 'ਤੇ, ਇਹ ਗੱਡੀ ਮੇਰੀ ਹੈ, ਠੀਕ ਹੈ। ਚਾਹੇ ਮੰਨ ਲਓ ਗੱਡੀ ਕਿਸੇ ਕੋਈ ਚੋਰੀ ਕਰ ਲੈਂਦਾ ਤਾਂ ਵੀ ਕੀ ਕਰੂੰਗਾ, ਮਾਲਕੀ ਤਾਂ ਮੇਰੇ ਕੋਲ ਰਹੂਗੀ ਨਾ, ਕਿਉਂਕਿ ਮੇਰੇ ਕੋਲ ਉਹਦੇ ਕੀ ਆ ਕਾਗਜ਼ ਆ, ਮੇਰੇ ਕੋਲ ਕੀ ਆ ਕਲੇਮ ਹੈ, ਮੇਰੇ ਕੋਲ ਕੀ ਆ ਰਾਈਟਸ ਆ ਉਹਦੇ, ਠੀਕ ਹੈ। ਕਹਿੰਦਾ ਠੀਕ ਹੈ, ਉਹੀ ਗੱਲ ਕਹਿ ਦਿੰਦਾ, ਕਹਿੰਦਾ ਵੀ ਵਪਾਰ ਦੀ ਹਰ ਇੱਕ ਸੰਪੱਤੀ ਜਿਸਦੇ ਲਈ ਕਿਸੇ ਨੇ ਅਦਾਇਗੀ ਕੀਤੀ ਹੈ, ਇਸਦੇ ਲਈ ਕਿਸੇ ਨੂੰ ਰਕਮ ਅਦਾਇਗੀ ਯੋਗ ਹੈ। ਮੰਨ ਲਓ ਹੁਣ ਮੈਂ ਬਿਜ਼ਨਸ ਸ਼ੁਰੂ ਕੀਤਾ ਹੈ ਨਾ, ਚਾਹੇ ਮੈਂ ਬਿਲਡਿੰਗ ਖਰੀਦੀ, ਉਹਦੇ ਵਾਸਤੇ ਵੀ ਤਾਂ ਮੈਂ ਕੋਈ ਨਾ ਕੋਈ ਪੈਸਾ ਦਿੱਤਾ ਨਾ, ਅਦਾਇਗੀ ਯੋਗ ਰਕਮ ਦਿੱਤੀ ਹੈ। ਚਾਹੇ ਮੈਂ ਕੋਈ ਗੱਡੀ ਖਰੀਦੀ, ਚਾਹੇ ਮੈਂ ਕੋਈ ਕੰਪਿਊਟਰ ਖਰੀਦਿਆ, ਚਾਹੇ ਕੋਈ ਮੈਂ ਫਰਨੀਚਰ ਖਰੀਦਿਆ, ਤਾਂ ਸਾਰੇ ਕੁਛ ਮੇਰੇ ਕੋਲ ਕੀ ਹੈ, ਮੈਂ ਉਹਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਪੇ ਕੀਤਾ ਹੀ ਹੋਇਆ ਹੈ। ਤਾਂ ਉਹਨੂੰ ਕੀ ਕਹਿ ਦਿੰਦੇ ਆ, ਦਾਅਵੇ ਕਹਿ ਦਿੰਦੇ ਆ, ਭਾਈ ਇਹਦੇ ਉੱਪਰ ਕੀ ਹੈ, ਮੇਰਾ ਅਧਿਕਾਰ ਹੈ। ਹੁਣ ਕੀ ਹੁੰਦਾ ਹੈ ਵੀ ਮੰਨ ਲਓ ਇਹ ਜਿਹੜੇ ਅਧਿਕਾਰ ਹੈ ਨਾ, ਦੋ ਤਰੀਕੇ ਨਾਲ ਹੋ ਸਕਦੇ ਆ, ਦੋ ਮਤਲਬ ਕੈਟਾਗਰੀ ਦੇ ਵਿੱਚ ਵੰਡਿਆ ਗਿਆ ਇਹਨੂੰ। ਇੱਕ ਤਾਂ ਕਹਿੰਦਾ ਓਨਰਸ ਹੋ ਗਈ, ਓਨਰ ਦਾ ਮਤਲਬ ਕੀ ਹੈ ਕਿ ਜਿਹੜਾ ਮਾਲਕ ਦੇ ਦਾਅਵੇ ਆ। ਇੱਕ ਹੈਗਾ ਬਾਹਰੀ ਵਿਅਕਤੀਆਂ ਦੇ ਦਾਅਵੇ। ਹੁਣ ਬਾਹਰੀ ਵਿਅਕਤੀ ਦਾਅਵੇ ਕਿਵੇਂ ਕਰ ਸਕਦਾ ਭਾਈ? ਹੁਣ ਪਤਾ ਕੀ ਹੁੰਦਾ, ਤੁਹਾਨੂੰ ਸਾਰਿਆਂ ਨੂੰ ਸ਼ੇਅਰ ਪਤਾ ਹੋਣਗੇ, ਸ਼ੇਅਰਸ ਕੀ ਹੁੰਦੇ ਆ। ਮੰਨ ਲਓ ਆਪਾਂ ਕੰਪਨੀ ਦੇ ਵਿੱਚ ਪੈਸਾ ਲਗਾਉਣੇ ਆ, ਜਦੋਂ ਕੰਪਨੀ ਨੂੰ ਬੈਨੀਫਿਟ ਹੋਊਗਾ ਤਾਂ ਆਪਣਾ ਕੀ ਹੋਊਗਾ, ਉਹ ਪੈਸਾ ਡਬਲ ਹੋ ਕੇ ਆਊਗਾ। ਹੁਣ ਮੰਨ ਲਓ ਇੱਕ ਬੰਦੇ ਨੇ ਕੰਪਨੀ ਖਰੀਦੀ, ਇਕੱਲਾ ਬੰਦੇ ਨੇ ਬਿਜ਼ਨਸ ਨਹੀਂ ਸ਼ੁਰੂ ਕੀਤਾ, ਉਹਨੇ ਕੀ ਕੀਤਾ, 70% ਸ਼ੇਅਰ ਉਹਦੇ ਆਪਦੇ ਸੀਗੇ, 70% ਕੀ ਹਿੱਸਾ ਉਹਨੇ ਪਾਇਆ, 10% ਕਿਸੇ ਹੋਰ ਨੇ ਪਾਇਆ, 20% ਕਿਸੇ ਹੋਰ ਨੇ ਪਾਇਆ, 3 ਬੰਦਿਆਂ ਨੇ ਖੋਲ੍ਹੀ ਕੰਪਨੀ, 100% ਹੋ ਗਿਆ, 70 ਤੇ 10 30 ਹੋ ਗਏ ਹੈ ਨਾ, 70 10 80 90 100, ਠੀਕ ਹੈ, 100% ਹੋ ਗਿਆ। ਹੁਣ 3 ਬੰਦੇ ਆ, ਠੀਕ ਹੈ, ਆਹ ਤਾਂ ਮੇਨ ਮਾਲਕ ਇਹ ਆ, ਇਹਨੇ ਮਤਲਬ ਸ਼ੁਰੂ ਕੀਤਾ, ਇਹਨੇ ਆਈਡੀਆ ਦਿੱਤਾ, ਇਹਨੇ ਹੀ ਸਾਰਾ ਕੁਛ ਖਰੀਦਿਆ, ਇਹ ਬੰਦਿਆਂ ਦੇ ਕੀ ਆ ਸ਼ੇਅਰ ਇਹਦੇ ਵਿੱਚ, ਤਾਂ ਇਹ ਕੀ ਹੋ ਗਿਆ ਭਾਈ, ਓਨਰਸ ਇਕੁਇਟੀ ਹੋ ਗਈ, ਵੀ ਓਨਰ ਦੇ ਕੀ ਆ, ਇਹਦੇ ਉੱਪਰ ਮਾਲਕੀ ਆ, ਮਾਲਕ ਦੇ ਦਾਅਵੇ। ਇਹ ਬਾਹਰੀ ਵਿਅਕਤੀ ਦੇ ਦਾਅਵੇ ਆ, ਮਤਲਬ ਹੈ ਤਾਂ ਇਹਨਾਂ ਦਾ ਵੀ ਹਿੱਸਾ ਇਹਦੇ ਵਿੱਚ, ਪਰ ਹੈ ਚਾਹੇ ਕੁਛ ਪਰਸੈਂਟ ਆ, ਪਰ ਦਾਅਵਾ ਇਹ ਵੀ ਕਰ ਸਕਦੇ ਆ ਭਾਈ ਇਹ ਬਿਜ਼ਨਸ ਸਾਡਾ ਵੀ ਹੈਗਾ। ਓਕੇ, ਕਲੀਅਰ ਹੋ ਗਿਆ। ਹੁਣ ਕਿਵੇਂ ਦੋ ਕੈਟਾਗਰੀ 'ਚ ਵੰਡਿਆ ਗਿਆ, ਮਾਲਕਾਂ ਦੇ ਦਾਅਵੇ ਅਤੇ ਬਾਹਰੀ ਵਿਅਕਤੀ ਦੇ ਦਾਅਵੇ। ਹੁਣ ਕਹਿੰਦਾ ਵੀ ਜਿਹੜੇ ਅਸੈਟਸ ਹੁੰਦੇ ਆ ਉਹ ਕਿੱਦਾਂ ਬਣਦੇ, ਕਿੱਦਾਂ, ਉਹਦੇ ਵਾਸਤੇ ਇੱਕ ਇਕੁਏਸ਼ਨ ਦਿੱਤੀ ਗਈ ਹੈ, ਉਹ ਇਕੁਏਸ਼ਨ ਕੀ ਆ, ਉਹਨੂੰ ਐਜ਼ ਇਟ ਇਜ਼ ਆਪਾਂ ਨੂੰ ਮਤਲਬ ਦੇਖਣਾ ਪਊਗਾ। ਕਹਿੰਦਾ ਵੀ ਮਾਲਕਾਂ ਦੇ ਦਾਅਵੇ ਹੋ ਗਏ ਪਲੱਸ ਬਾਹਰੀ ਵਿਅਕਤੀ ਦੇ ਦਾਅਵੇ ਕਿਹਦੇ ਕੋਲ ਹੋ ਜਾਣਗੇ, ਜਿੰਨੀ ਉਹਦੇ ਕੋਲ ਸੰਪੱਤੀ ਹੈ, ਕਾਹਦੇ ਵਾਸਤੇ, ਬਿਜ਼ਨਸ ਵਾਸਤੇ। ਹੁਣ ਮੰਨ ਲਓ ਕੋਈ ਬਿਲਡਿੰਗ ਹੈ, ਹੁਣ ਬਿਲਡਿੰਗ ਦੇ ਵਿੱਚ ਕੋਈ ਫਰਨੀਚਰ ਪਿਆ, ਕੋਈ ਕੰਪਿਊਟਰ ਪਿਆ, ਅਤੇ 70% ਹਿੱਸਾ ਉਹਦਾ ਸੀਗਾ, ਤਾਂ 10 ਵਾਲਾ ਕਹੂਗਾ ਭਾਈ ਮੇਰਾ ਵੀ ਇਹਦੇ 'ਤੇ ਮਾਲਕੀ ਆ, ਚਾਹੇ ਉਹ ਕੰਪਿਊਟਰ ਦੇ ਉੱਪਰ ਵੀ ਮੇਰੀ ਮਾਲਕੀ ਹੈ, ਬਿਲਡਿੰਗ ਦੇ ਉੱਪਰ ਵੀ ਮੇਰੀ ਮਾਲਕੀ ਆ, ਬਰਾਬਰ ਹਿੱਸਾ ਹੈ, ਠੀਕ ਹੈ। ਇਹ ਕਹਿੰਦਾ ਭਾਈ ਮੇਰਾ ਵੀ ਹੈਗਾ, 20% ਮੇਰੇ ਵੀ ਸ਼ੇਅਰ ਹੈਗੇ ਆ, ਤਾਂ ਜਦੋਂ ਇਹ ਚੀਜ਼ ਕਿਸੇ ਚੀਜ਼ ਨੂੰ ਵੇਚਣਗੇ ਤਾਂ ਇਸੇ ਹਿੱਸੇ ਦੇ ਵਿੱਚ ਇਹਨੂੰ ਡਿਵਾਈਡ ਕਰ ਲੈਣਗੇ ਪੈਸੇ ਨੂੰ। ਮੰਨ ਲਓ ਮੈਂ 10,000 ਰੁਪਇਆ ਉਹਨਾਂ ਨੇ ਮਤਲਬ ਕੀ ਆ ਵੇਚ ਵੱਟਿਆ ਕਿਸੇ ਬਿਜ਼ਨਸ ਨੂੰ ਵੇਚ ਕੇ, ਤਾਂ 70% 10,000 ਦਾ 70% ਇਹਨੂੰ ਮਿਲੂਗਾ, 10% ਇਹਨੂੰ ਮਿਲੂਗਾ, 20% ਇਹਨੂੰ ਮਿਲੂਗਾ, ਠੀਕ ਹੈ ਭਾਈ। ਇਹ ਹੋ ਗਏ ਅੰਦਰਲੇ ਬੰਦੇ ਦੇ ਦਾਅਵੇ ਹੋ ਗਏ, ਇਹ ਬਾਹਰਲੇ ਵਿਅਕਤੀਆਂ ਦੇ ਦਾਅਵੇ ਹੋ ਗਏ, ਠੀਕ ਹੈ। ਹੁਣ ਕੀ ਕਹਿੰਦਾ ਵੀ ਜਿਹੜੀ ਬੇਸਿਕ ਇਕੁਏਸ਼ਨ ਹੈ, ਜਿਹੜੀ ਵੀ ਸੰਪੱਤੀਆਂ ਹੁੰਦੀਆਂ ਕੀ ਆ ਮੇਨ, ਕਹਿੰਦਾ ਇੱਕ ਮੈਂ ਪਿਛਲੀ ਵੀਡੀਓ 'ਚ ਪੜ੍ਹਾਇਆ ਸੀ ਕੈਪੀਟਲ, ਕੈਪੀਟਲ ਹੋ ਗਿਆ ਪੂੰਜੀ, ਜਿਹੜੀ ਆਪਾਂ ਕੈਸ਼ ਦੇ ਰੂਪ ਦੇ ਵਿੱਚ ਹੈ ਨਾ ਪੂੰਜੀ ਜਿਹੜੀ ਸਾਰੀ ਆਪਣੀ, ਪਲੱਸ ਦੇਣਦਾਰੀਆਂ। ਦੇਣਦਾਰੀਆਂ ਦਾ ਮਤਲਬ ਇੱਥੇ ਪਤਾ ਕੀ ਚੱਕਰ ਆ, ਦੇਣਦਾਰੀਆਂ ਦਾ ਮਤਲਬ ਇਹ ਨਹੀਂ ਕਿ ਮੈਂ ਕਿਸੇ ਦਾ ਕੁਛ ਦੇਣਾ, ਇੱਥੇ ਦੇਣਦਾਰੀਆਂ ਦਾ ਮਤਲਬ ਹੈਗਾ ਭਾਈ ਮੈਂ ਜਦੋਂ ਬਿਜ਼ਨਸ ਸ਼ੁਰੂ ਕੀਤਾ ਸੀਗਾ ਕੋਈ ਬੰਦਾ ਮੇਰੇ ਤੋਂ ਮਾਲ ਚੱਕ ਕੇ ਲੈ ਗਿਆ, ਲੇਕਿਨ ਹਜੇ ਤੱਕ ਆਪਾਂ ਨੂੰ ਕੀ ਆ ਉਧਾਰ ਲੈ ਕੇ ਗਿਆ ਸੀਗਾ ਆਪਣੇ ਤੋਂ, ਠੀਕ ਹੈ, ਉਧਾਰ ਲੈ ਗਿਆ ਆਪਣੇ ਤੋਂ ਮਾਲ, ਠੀਕ ਹੈ, ਉਹ ਹਜੇ ਤੱਕ ਉਹਨੇ ਪੈਸੇ ਨਹੀਂ ਦਿੱਤੇ, ਉਹ ਮੇਰੀ ਦੇਣਦਾਰੀਆਂ। ਜਾਂ ਕੋਈ ਮੇਰੇ ਕੋਲ ਬਿੱਲ ਚਲਾ ਗਿਆ, ਕੋਈ ਮਾਲ ਲੈ ਗਿਆ, ਬਿੱਲ ਗਿਆ, ਬਿੱਲ ਖੜਾ ਮੇਰਾ ਕਿਸੇ ਵੱਲ, ਉਹਨੇ ਬਿੱਲ ਦੀ ਹਜੇ ਕਿ ਆਪਾਂ ਨੂੰ ਕੈਸ਼ ਰੂਪ ਦੇ ਵਿੱਚ ਦੇ ਦਿੱਤਾ ਹੈ ਪੈਸਾ, ਉਹ ਮੇਰੀਆਂ ਦੇਣਦਾਰੀਆਂ ਹੈ ਨਾ। ਜਾਂ ਮੰਨ ਲਓ ਮੈਂ ਕੋਈ ਕਿਸੇ ਨੂੰ ਮਤਲਬ ਤਿਆਰ ਕੀਤਾ ਮਾਲ ਚੁਕਵਾਤਾ, ਉਹ ਹਜੇ ਪੈਸੇ ਨਹੀਂ ਦੇ ਗਿਆ, ਉਹ ਸਾਰਾ ਕੁਛ ਕੀ ਆਜੂਗਾ, ਦੇਣਦਾਰੀਆਂ ਦੇ ਅੰਦਰ ਆਜੂਗਾ, ਜਿਹਨੂੰ ਲਾਇਬਿਲਟੀਜ਼ ਕਹਿੰਦੇ ਆ, ਠੀਕ ਹੈ। ਲਾਇਬਿਲਟੀਜ਼ ਕੀ ਹੁੰਦੀਆਂ, ਉਹ ਰਕਮ ਹੁੰਦੀ ਹੈ ਜਿਹੜੀ ਕਹਿੰਦਾ ਵੀ ਡੈਬਿਟਰ ਦੁਆਰਾ, ਡੈਬਿਟਰ ਕਿਹੜਾ ਹੁੰਦਾ, ਜਿਹੜਾ ਆਪਣੇ ਤੋਂ ਮਾਲ ਖਰੀਦ ਕੇ ਗਿਆ, ਅਤੇ ਜਿਹਨੇ ਦੂਸਰਾ ਬੰਦਾ ਕੌਣ, ਕ੍ਰੈਡੀਟਰ, ਜਿਹੜਾ ਮੈਂ ਹੋ ਗਿਆ। ਮੰਨ ਲਓ ਮੈਂ ਮੰਨ ਲਓ ਕੋਈ ਦੁਕਾਨ ਖੋਲ੍ਹੀ, ਮੈਂ ਕਿਸੇ ਨੂੰ ਐਂ ਚੁਕਾਤਾ 10,000 ਦਾ ਮਾਲ, ਤਾਂ 10,000 ਰੁਪਇਆ ਉਹਨੇ ਮੇਰਾ ਕੀ ਆ, ਦੇਣਦਾਰੀਆਂ ਹੈ ਮੇਰੀਆਂ, ਠੀਕ ਹੈ ਭਾਈ। ਮਤਲਬ ਕਿਸੇ ਨਾ ਕਿਸੇ ਰੂਪ ਦੇ ਵਿੱਚ ਉਹਨੇ ਕੀ ਕਰਨਾ, ਆਪਾਂ ਨੂੰ ਪੈਸਾ ਦੇਣਾ ਹੈ, ਤਾਂ ਉਹ ਕਿਹਦੇ ਕੋਲ ਆ ਗਈ ਕੁਐਸਚਨ, ਕਹਿੰਦਾ ਉਹ ਤਾਂ ਮਤਲਬ ਜਾ ਕੇ ਕੈਪੀਟਲ ਪਲੱਸ ਦੇਣਦਾਰੀਆਂ ਜਾ ਕੇ ਕੀ ਬਣ ਜੂਗਾ, ਆਪਣੀਆਂ ਸੰਪੱਤੀਆਂ ਬਣ ਜੂਗੀਆਂ ਭਾਈ। ਇਹਨੂੰ ਹੁਣ ਯਾਦ ਰੱਖਿਓ, ਕਿਉਂਕਿ ਇਹਦੇ ਉੱਪਰ ਕੀ ਹੋ ਜਾਂਦਾ, ਬੜੀ ਵਾਰ ਕੁਐਸਚਨ ਆਇਆ, ਸਮਝ ਕੇ ਕਿਵੇਂ ਹੁੰਦੀ ਹੈ ਸੰਪੱਤੀਆਂ ਬਣਦੀਆਂ, ਕਿੱਥੋਂ ਆ, ਪੂੰਜੀ ਤੋਂ ਪਲੱਸ ਦੇਣਦਾਰੀਆਂ,
ठीक है भाई, इन पंजाबी पढ़ लो तो याद रहूगा। ठीक है कैप्ट, पर नाल नाल इंग्लिश भी पढ़ना, कितने ना हो पंजाबी याद कर लियो, इंग्लिश उत्ते वर्ड ही ना याद आवे कि पूंजी नूं की कहिंदे आ, लाइबिलिटीज़ नूं की कहिंदे आ, ठीक है एसेट्स नूं की कहिंदे आ। ओके ये क्वेश्चन बहुत बार रिपीट हुंदा, मोस्ट इंपोर्टेंट क्वेश्चन है ये। हुण की है तुहाडे वास्ते, तुसीं कमेंट बॉक्स दे विच तुहाडे वास्ते एक दो जां तीन एमसीक्यू पाए मैं, इहदा आंसर तुसीं कमेंट बॉक्स च देना है। ठीक है कहिंदा जिहड़ी बैलेंस शीट है, कहिंदा इज़ द स्टेटमेंट ऑफ, कहिंदा जिहड़ी बैलेंस शीट हुंदी आ, बैलेंस शीट भी एक अलग टॉपिक है, उपर पूरी वीडियो बनूगी, अलग वीडियो बनूगी। कहिंदा की दे मतलब बैलेंस शीट दे अंदर की चीज़ां आंदियां, तुहाडे एसेट्स आंदे आ, लाइबिलिटीज़ आंदियां, कैपिटल आंदी आ, जां सारा कुछ ही आंदा, इह तुसीं दसना भाई कमेंट बॉक्स दे विच, आंसर ए है कि बी है कि सी है कि डी है। बस सिर्फ तुसीं आंसर पाना, चाहे सिंपल लिख दिओ ऑल ऑफ अबव लिख दिओ, जां कैपिटल जो भी तुहाडा आंसर होगा, चाहे सिंपल ए बी सी डी लिख दिओ। ओके पर नाल क्वेश्चन नंबर जरूर पा दिओ कि जिवें क्वेश्चन नंबर वन का आंसर की दिता तुसीं, ए दिता, सपोज मैं आंसर ए दे रहा तो मेरा आंसर इहदा कमेंट बॉक्स मैं पाउणा है। ठीक है भाई, उस तो बाद अगला क्वेश्चन देखो जिहड़ा बहुत इंपोर्टेंट क्वेश्चन है, आह देखो कहिंदा एनी रिटन एविडेंस, एविडेंस हुंदा प्रूफ, कहिंदा इन सपोर्ट ऑफ ए बिजनेस ट्रांजैक्शन। हुण बिजनेस ट्रांजैक्शन भी अलग टॉपिक है, इहदे उपर पूरी वीडियो बन के आऊगी कि अलग अलग तरह दीआं ट्रांजैक्शन हुंदीआं, पहले तो सिंपल ट्रांजैक्शन होंगी की आ, बिजनेस वाली कि होंगी है, ठीक है फाइनैशियल कि होंगी है, फलानी कि होंगी है, सारा कुछ ये उपर लटरम पटरम एक वीडियो अलग बनूगी। हूँ कहता भी जो रिटन एविडेंस होंगे उन्होंने कहें की है, जर्नल कहेंदे है, लेजर कहेंदे है, पोस्टिंग लेजर पोस्टिंग कहें या वाउचर कहेंदे है। हूँ यदा आंसर तुम्हें किमें देना, जिम्मे दूजे का आंसर मान लो तुम बी दे रहे हो, तो इस तरह आंसर तुम्हें कमेंट बॉक्स के देना है भाई। ठीक है आंसर सामने देना जेडे भी बंदे वीडियो देखते हैं, बाकी एक रिक्वेस्ट है कि वीडियो देखने तो बाद ही पोल कराया करो, नहीं तो कोई फायदा नहीं पोल कर। ठीक है वीडियो देखोगे तो ही स्वाद आऊगा जो उत्थे क्वेश्चन आंसर ठीक दोगे, एवं तुक्के मारी जाओगे तो फायदा कोई नहीं, ना तो थोड़ी ग्रोथ होनी है ना मेरी मेहनत की तो कोई तुसी मतलब बेनीफिट होना थोड़ा। देखो ये पिछले बहुत मेहनत लगती है क्योंकि देखो इन मैं खुद मतलब एनालिसिस करके बड़े सौखे ढंग थोड़े सामने लैके आना, और कली कली चीज़ का मैं एमसीक्यू लग के नाल की करता अटैच करता और पंजाबी टाइपिंग करके थोड़े अगे सामने पेश कर रहा, तो कृपा करके मेरी हत बन के बेनती है कि यह फायदा ता ही है कि जे थानू मतलब यदा फायदा होगा तो कल कि अच्छी पोस्ट चले गए पटवारी लग गए भाई ता ही मेरे दिल में सुकून मिलेगा। ओके हुण नैक्सट देखो, ठीक है यही अज की वीडियो सी भाई, धन्यवाद सब का। ठीक है पहली वीडियो में प्यार देने वास्ते सब का बहुत बहुत धन्यवाद, बहुत लोगों की डिमांड सी सैकेंड वीडियो लैके आओ, हूँ डेली थोड़ू हर एक टॉपिक के उपर एक वीडियो मिल जूगी, एक अकाउंट की एक कंप्यूटर की। अच्छा एक गल होर, जिहड़े बच्चे की कर रहे हैं सिर्फ अकाउंट नूं वेटेज दे रहे लेकिन कंप्यूटर नूं इग्नोर कर रहे हैं, मैं उन्होंने दस देवां पिछली बारी बिजली बोर्ड के कंप्यूटर बहुत औखा आया सीगा, ठीक है पटवारी के बहुत औखा आया सीगा। देखो जे दस नंबर का अकाउंट आना भाई तो दस नंबर का ही कंप्यूटर आना है, तो बराबर वेटेज है, कंप्यूटर नूं लाइटली ना लो। देखो कंप्यूटर भी मैं बहुत सौखे ढंग नाल करा रहा, तुसीं पहला भी कंप्यूटर पढ़िया होगा पर मेरी वीडियो देखो तुहानूं कंप्यूटर पता चल जूगा कि मैं किदां पढ़ा रहा। ठीक है तो कंप्यूटर भी बराबर दस नंबर का है, तो दस नंबर थोड़े नहीं होंगे, जे तुसीं मेरी वीडियो देख लें, मैं वीडियो भी बोलिया हुआ, मेरी गरंटी है कि दस के नौ क्वेश्चन थोड़े पक्का 100% ठीक होंगे कंप्यूटर के, क्योंकि आप जीरो तो लैके 100% लैवल तक पहुँचना। देखो उस तरह मैं जो भी टॉपिक चक्या जीरो तो चक के 100 तक लैके गया, उवें मैं काउंट का लैके जाऊँगा जीरो तो 100 तक, उवें मैं जीके सीरीज़ आ, जीके सीरीज़ की है कि हल्का फुल्का टॉपिक शुरू किया जिस मैं ट्रिक्स दसदा भी कोई चीज़ याद नहीं होंगी तो कि याद करनी है, भी जीके बहुत वाला समुंदर है उन्होंने पढ़ना किमें, उन्होंने रट्टे नहीं मार सकते। ठीक है भाई चलो मिलते हैं जल्दी अगली वीडियो के नाल, ठीक है तद तक सरबत का भला।